पुर्जा कट मर कबहू न छड़ खेत। जाओ तौ प्रेम खेलन का चाओ सिर धर तली गली मेरी आओ। इत मार्ग पैर तिरी जय सिर दी जय कान ना की जय। मरता मरता जग मुआ मर भी ना जान्या कोई ऐसी मरनी जो मर बाहर ना मरना होए। वह उपजो चेला मर्द का मर्दान सदाए जिन सब पृथ्वी को जीत कर निशान चुलाए। बेशुमार अथाह अगनत अतुल ज्यों बुलावो त्यों नानक दास बुला। हाजरा हजूर जहरा जहूर सर्प कला भरपूर चवर छत्र तखत दे मालक रूहानियत दे पंडार तन तन साहिब श्री गुरु ग्रंथ साहिब महाराज जी दी पावन हजूरी अंदर आप अमृत विल दे दीवाना दी हाजरी पर रहे हो। अज सत पौदा दिन चढ़िया है। नासरो मंसूर गुरु गोबिंद सिंह ईजदी मंजूर गुरु गोबिंद सिंह हकरा गुंजूर गुरु गोबिंद सिंह जुमला फैज़ ए नूर गुरु गोबिंद सिंह हक हक आगाह गुरु गोबिंद सिंह शाहे शहनशाह गुरु गोबिंद सिंह। अज पातशाह जी अपनी अखां दे सामने दो वड्डे साहबजादियां नूं शहादत दा जाम पींदे वेखदे। सतगुर सच्चे पातशाह महाराज बख्शिश करन कल जिथों इतिहास दी लड़ी छड्डी सी अज सिर्फ इतिहास दी विचारां करांगे जी। सतगुर जी दा जिन्ना भी इतिहास है आनंदपुर साहब दे किले तों लै के माछीवाड़े दे जंगलां तक ते फिर अगां जिथे गुरु नानक साहब महाराज जी दे शब्द नूं कमाउंदियां होइआं गुरु साहब जी दे मुखारबिंद तों उचारण ओ बाणी गुरु गोबिंद सिंह महाराज जी ने गुरु के सिखां ने कमा के दिखाई है। दीना कांगड़े दी धरती तक जिथे गुरु गोबिंद सिंह महाराज जी नूं छोटे साहबजादियां दी शहादत दी खबर मिलदी है। सो आओ इतिहास आरंभिए। आप जिन्हें गुरु दरबार दे विच बैठे हो असीस बख्शो मनोबिरतियां एकागर करो। एक बेनती है जे बहुत भाव नाल वैराग नाल आपां जी इस इतिहास नूं सरवण करांगे ना सच जाणियो साडी सुरत इस इतिहास नूं माणेगी। इस इतिहास नूं सुरत करके असीं दर्शन करांगे और इतिहास दा एक एक पल सानू टुंबेगा और साहबजादियां दे इस इतिहास नूं इस धरती ते किसी भी इतिहास दे तुल बयान नहीं कीता जा सकता तोलिया नहीं जा सकता। सो देहो असीस जिन्हें बैठे हो साहबजादियां दे निक्के निक्के चरणा दा ध्यान धरो जी। सतगुरु जी बख्शिश करन विचार आरंभण तो पहला गुरु बख्शी फतेह गज वज के सांझी करो जी। आखो जी वाहिगुरु जी का खालसा वाहिगुरु जी की फतेह। कल जिक्र किया सी तन तन साहिब श्री गुरु गोबिंद सिंह महाराज जी सारे काफले नूं लै के आनंदगढ़ साहब के किले तों बाहर निकलते हैं। तीन पासियों फौजां दा हमला हुंदा टिड्डी दल दी फौज है औरंगजेब की फौज है वजीर खां की फौज है लाहौर की शाही फौजा ने पहाड़ी राजे ने ये पैमा शिकन ने कसमां खा के मुकर गए ने।
ਗੁਰੂ ਸਾਹਿਬ ਦੇ 6 ਪੜਾਅ ਨੇ ਸਰਸਾ ਨਦੀ ਤੱਕ ਪਹੁੰਚਣ ਦੇ। 6 ਪੜਾਅ ਨੇ। ਜਦ ਗੁਰੂ ਸਾਹਿਬ ਜੀ ਨੇ ਸਰਸਾ ਪਾਰ ਕੀਤੀ ਹੈ, ਸਰਸਾ ਪਾਰ ਕਰਨ ਤੋਂ ਬਾਅਦ ਗੁਰੂ ਸਾਹਿਬ ਜੀ ਜਦ ਚਮਕੌਰ ਦੀ ਗੜੀ ਤੱਕ ਪਹੁੰਚਦੇ ਨੇ, ਕੁੱਲ 7 ਪੜਾਅ ਹੋ ਜਾਂਦੇ। ਪਹਿਲਾ ਪੜਾਅ ਹੈ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜਿਸ ਵੇਲੇ ਨਿਕਲਦੇ ਹੈ, ਪਹਿਲਾ ਪੜਾਅ ਹੈ ਪਰਿਵਾਰ ਵਿਛੋੜਾ ਸਾਹਿਬ। ਪਰਿਵਾਰ ਵਿਛੋੜਾ ਸਾਹਿਬ ਜਦ ਰੁਕਦੇ ਹੈ ਤੇ ਉੱਥੇ ਆਸਾ ਕੀ ਵਾਰ ਕਾ ਹੁਆ ਵਕਤ ਥਾ, ਕੁਛ ਸਾਜ਼ੋਂ ਕੇ ਸੰਭੇ ਗੌਸ਼ ਕਾ ਉਤਾਰ ਚੜਾਵ ਜ਼ਰੂਰ ਥਾ, ਕਿ ਉੱਥੇ ਹੁਣ ਜਿੱਥੇ ਹੁਣ ਗੁਰੂ ਕੀਆਂ ਤੇਗਾਂ ਖੜਕਣੀਆਂ ਨੇ, ਇੱਥੇ ਸਾਜ਼ ਵੀ ਵੱਜਣੇ ਨੇ। ਕਿਉਂਕਿ ਇਹ ਇਤਿਹਾਸ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਅਤੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ, ਇਹਨਾਂ ਦੀ ਸ਼ਹਾਦਤਾਂ ਦਾ ਨਾਲ ਚੱਲੇਗਾ। ਗੁਰੂ ਅਰਜਨ ਸਾਹਿਬ ਮਹਾਰਾਜ ਜੀ 33 ਤਵੀ 'ਤੇ ਬੈਠੇ ਨੇ ਅਤੇ ਸਾਹਿਬ ਜੀ ਨੇ ਜਹਾਂਗੀਰ ਨੂੰ ਲਲਕਾਰ ਕੇ ਇਹੀ ਗੱਲ ਕਹੀ ਕਿ ਬਾਬਰ ਕਿਉਂ ਬਾਬੇ ਕਿਆਂ ਦੇ ਨਾਲ ਨਾ ਟਕਰਾਓ, ਨਹੀਂ ਤੇ ਕੱਖ ਵੀ ਨਹੀਂ ਰਹੇਗਾ ਤੁਹਾਡਾ। ਬਾਹਰ ਦੀਆਂ ਤਾਕਤਾਂ ਜੀਤ ਫਿਲੈ ਫਿਰੈ ਸਭ ਦੇਸ਼ ਦਿਸ਼ਾਨ ਕੋ, ਬਾਜਤ ਢੋਲ ਮਿਰਦੰਗ ਨਗਾੜੇ ਗੂੰਜਤ ਗੂੜ ਜਾਨ ਕੈ ਸੁੰਦਰ ਹਿੰਸਤ ਹੈ, ਹੈ ਰਾਜ ਹਜ਼ਾਰੇ। ਜਿੰਨਾ ਮਰਜ਼ੀ ਹੋ ਜੇ ਬਾਹਰੋਂ ਤੁਹਾਡੇ, ਜਿੰਨੇ ਮਰਜ਼ੀ ਨੇਜੇ ਹੋਣ, ਤਾਕਤਾਂ ਹੋਣ, ਘੋੜ ਸਵਾਰ ਹੋਣ, ਬਾਹਰ ਦੀ ਦੌਲਤਾਂ ਹੋਣ, ਪਰ ਬਾਬਿਆਂ ਕੋਲ ਰੂਹਾਨੀਅਤ ਹੈ, ਬਾਬਿਆਂ ਕੋਲ ਆਪ ਨਾਰਾਇਣ ਕਲਾ ਧਾਰ ਹੈ। ਜੇ ਇਹਦੇ ਨਾਲ ਟਕਰਾਓਗੇ ਤੇ ਕੁਝ ਨਹੀਂ ਰਹੇਗਾ, ਕੱਖ ਨਹੀਂ ਰਹੇਗਾ। ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦੇ ਬਾਬਤ ਇੱਕ ਸ਼ਾਇਰ ਖੂਬ ਲਿਖਦਾ, ਕਹਿੰਦੇ ਮੇਰੀ ਸਦਾ, ਸਦਾ ਕਹਿੰਦੀ ਹੈ ਆਵਾਜ਼, ਮੇਰੀ ਸਦਾ ਕੋ ਦਬਾਨਾ ਤੋਂ ਮੁਮਕਿਨ ਹੈ, ਪਰ ਬਦਲਤੇ ਵਕਤ ਕੀ ਰਫਤਾਰ ਕੋ ਕੌਣ ਰੋਕੇਗਾ। ਜਹਾਂਗੀਰ ਤੂੰ ਬਾਬਿਆਂ ਕਿਹਦੇ ਨਾਲ, ਤੂੰ ਇਹ ਭੁੱਲ ਗਿਆ ਕਿ ਬਾਬਰ ਕਿਆਂ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਬਾਬੇ ਕਿਆਂ ਦੇ ਨਾਲ ਟੱਕਰ ਲਈ ਸੀ, ਤੇ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਇਹ ਕਹਿਤਾ ਸੀ, ਖੁਰਾਸਾਨ ਖਸਮਾਨਾ ਕੀਆ ਹਿੰਦੁਸਤਾਨ ਡਰਾਇਆ, ਬਾਬਰ ਨੂੰ ਜ਼ਾਬਰ ਕਹਿਣਾ ਕੋਈ ਘੱਟ ਨਹੀਂ ਸੀ। ਹਿਮਾਯੂ ਆਇਆ ਗੁਰੂ ਅੰਗਦ ਸਾਹਿਬ ਮਹਾਰਾਜ ਜੀ ਦੇ ਸਨਮੁਖ, ਜੰਗ ਹਾਰ ਕੇ ਤੇਗ ਕੱਢਣ ਲੱਗਿਆ, ਤੇ ਬਾਬੇ ਕਿਆਂ ਨੇ ਕਿਹਾ ਸੀ ਜਿੱਥੇ ਤੇਗ ਚੱਲਣੀ ਚਾਹੀਦੀ ਉੱਥੇ ਚੱਲੀ ਨਹੀਂ, ਤੇ ਹੁਣ ਫਕੀਰਾਂ ਨੂੰ ਡਰਾਉਣਾ। ਇਹੀ ਕੁਝ ਹੋਇਆ ਸੀ। ਤੇ ਅੱਜ ਜਹਾਂਗੀਰ ਮੇਰੀ ਸਦਾ ਕੋ ਦਬਾਨਾ ਤੋਂ ਮੁਮਕਿਨ ਹੈ, ਬਦਲਤੇ ਵਕਤ ਕੀ ਰਫਤਾਰ ਕੋ ਕੌਣ ਰੋਕੇਗਾ, ਕਿ ਮੇਰੀ ਪੇਸ਼ ਕੋ ਨਹੀਂ ਸੁਣਤਾ ਪਰ ਗੁਰੂ ਹਰਗੋਬਿੰਦ ਕੀ ਤਲਵਾਰ ਕੋ ਕੌਣ ਰੋਕੇਗਾ। 4 ਜੰਗਾਂ ਗੁਰੂ ਹਰਗੋਬਿੰਦ ਸਾਹਿਬ ਨੇ ਲੜੀਆਂ ਨੇ, ਤੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੀ 4 ਦੀ 4 ਜੰਗਾਂ ਜਹਾਂਗੀਰ ਹਾਰਦਾ ਰਿਹਾ, ਸਿਰ ਝੁਕਾ ਦਿੱਤਾ, ਕਹਿੰਦੇ ਨਹੀਂ ਇਸ ਰੂਹਾਨੀਅਤ ਦੇ ਸਾਹਮਣੇ। ਔਰ ਇਹੀ ਗੱਲ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਫਿਰ ਚੇਤੇ ਕਰਾਈ ਔਰੰਗਜ਼ੇਬ ਨੂੰ ਕਿ ਤੇਰੇ ਬਾਬਰ ਕੇ ਤੇਰਾ ਪਿਤਾ ਤੂੰ ਚੇਤਾ ਕਰ ਲੈ, ਤੇਰਾ ਜਿਹੜਾ ਦਾਦਾ ਜਹਾਂਗੀਰ ਹੈ, ਤੇਰਾ ਜਿਹੜਾ ਪਿਤਾ ਹੈ, ਉਹ ਵੀ ਸਾਡੇ ਨਾਲ ਮੱਥੇ ਲਾਉਂਦੇ ਰਹੇ, ਪਰ ਤੇਰੇ ਦਾਦੇ ਨੂੰ ਪੁੱਛ ਔਰੰਗਜ਼ੇਬ, ਤੇਰੇ ਦਾਦੇ ਨੇ ਮੇਰੇ ਪਿਤਾ ਦੀਆਂ ਤੇਗਾਂ ਦਾ ਸਵਾਦ ਚੱਖਿਆ, ਪੁੱਛ ਖਾਂ ਆਪਣੇ ਦਾਦੇ ਨੂੰ ਜਿੱਥੇ ਉਹ ਬੈਠਾ ਹੈ, ਭਾਵੇਂ ਉਹ ਸਵਰਗਾਂ 'ਚ ਤੇ ਭਾਵੇਂ ਨਰਕਾਂ 'ਚ, ਪੁੱਛ ਖਾਂ ਉਹਨੂੰ ਕਿਵੇਂ ਸੀ ਮੇਰੇ ਪਿਤਾ ਦੀਆਂ ਤੇਗਾਂ ਦਾ ਸਵਾਦ। ਉਹਨਾਂ ਨੇ ਕਿਹਾ ਮੇਰਾ ਨਾਮ ਇਕੱਲਾ ਤੇਗ ਨਹੀਂ ਹੈ, ਜੇ ਮੈਨੂੰ ਤੇਗ ਚਲਾਉਣੀ ਆਉਂਦੀ ਹੈ ਤੇ ਮੈਂ ਤੇਗ ਖਾਣਾ ਵੀ ਜਾਣਦਾ, ਮੈਂ ਵੀ ਤੇਗ ਹਾਂ, ਪਰਖ ਲੈ ਤੇਗ ਤੂੰ ਵੀ, ਇੱਕ ਨਹੀਂ ਪਰਖ ਲੈ 100 ਤੇਗਾਂ, ਮੈਨੂੰ ਲਕਬ ਹੈ ਤੇਗ ਬਹਾਦਰੀ ਦਾ, ਮੇਰੇ ਸਾਵੇਂ ਨਹੀਂ ਸਕਦੀਆਂ ਹੋ ਤੇਗਾਂ, ਮੈਂ ਤੇ ਜੰਮਦਿਆਂ ਹੀ ਤੇਗਾਂ ਦੀ ਛਾਂ ਮਾਣੀ। ਜਦੋਂ ਦੇਖੀ ਆਪਣੇ ਪਿਤਾ ਗੁਰੂ ਹਰਗੋਬਿੰਦ ਦੀਆਂ 2 ਤੇਗਾਂ, ਮੀਰੀ ਤੇ ਪੀਰੀ, ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਪਿਤਾ ਜੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ, ਮੈਂ ਜੰਮਦਿਆਂ ਹੀ ਤੇਗਾਂ ਦੀ ਛਾਂ ਮਾਣੀ, ਜਦੋਂ ਦੇਖੀ ਆਪਣੇ ਪਿਤਾ ਦੀਆਂ 2 ਤੇਗਾਂ, ਉਹ ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਪਰਖਦਾ ਰਿਹਾ ਤੇਰਾ ਪਿਓ ਤੇਗਾਂ। ਪੁੱਛ ਜਹਾਂਗੀਰ ਨੂੰ ਕਿਹੋ ਜਿਹਾ ਸਵਾਦ ਸੀ ਜਦ 4 ਜੰਗਾਂ ਹਾਰਿਆ ਮੇਰੇ ਪਿਤਾ ਤੋਂ, ਮੇਰੇ ਪਿਤਾ ਦੀ ਅਣਖ ਬਹਾਦਰੀ ਤੇ ਪਰਖਦਾ ਰਿਹਾ ਤੇਰਾ ਪਿਓ ਤੇਗਾਂ। ਉਹ ਆਉਂਦੇ ਜਹਾਨ ਅੰਦਰ ਮੇਰੇ ਪੁੱਤਰ ਗੁਰੂ ਗੋਬਿੰਦ ਨੇ ਵਾਹੁਣੀ ਉਹ ਤੇਗਾਂ, ਉਹਦੀ ਤੇਗ ਦੇ ਵਿੱਚੋਂ ਜਿਹੜੀ ਤੇਗ ਨਿਕਲੂ ਲੱਖਾਂ ਲੈਣਗੀਆਂ ਤੇਰੀਆਂ ਖੋ ਤੇਗਾਂ। ਤੇ ਹੁਣ ਲੱਖਾਂ ਤੇਗਾਂ ਦਾ ਵਾਹ ਪੈਣ ਲੱਗਾ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ, ਲੱਖਾਂ ਤੇਗਾਂ ਦਾ। ਗੁਰਸਨਾ ਕੇ ਕਾਰੇ ਕੁਨਦ ਚਹਿਲ ਨਰ ਕੇ ਦਹਿ ਲੱਖ ਬਰੋਦਾ ਬਰੋ ਬੇਖਬਰ, ਲੱਖਾਂ ਤੇਗਾਂ ਦਾ, ਲੱਖਾਂ ਲੈਣਗੀਆਂ ਤੇਰੀਆਂ ਖੋ ਤੇਗਾਂ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਹ ਪਹਿਲੇ ਪੜਾਅ ਤੋਂ ਬਾਅਦ ਸਰਸਾ ਦਾ
ਇਹ ਜਿਹੜਾ ਸਭ ਤੋਂ ਦੇਖੋ ਇਹ ਸਭ ਤੋਂ ਡਾਢੀ ਘਟਨਾ ਸਿੱਖ ਇਤਿਹਾਸ ਦੇ ਵਿੱਚ ਜਿਹੜੀ ਹੈ ਉਹ ਸਰਸਾ ਦਾ ਵਿਛੋੜਾ ਹੈ। ਸਰਸਾ ਦੇ ਵਿਛੋੜੇ ਦੇ ਵਿੱਚ ਗੁਰੂ ਸਾਹਿਬ ਜੀ ਦੀਆਂ ਲਿਖਤਾਂ, ਗੁਰੂ ਸਾਹਿਬ ਜੀ ਦੇ ਸਿੰਘ, ਗੁਰੂ ਸਾਹਿਬ ਦਾ ਖਜ਼ਾਨਾ, ਗੁਰੂ ਸਾਹਿਬ ਦਾ ਪਰਿਵਾਰ ਸਭ ਖੇਰੂ ਖੇਰੂ ਹੋ ਗਿਆ। ਗੁਰੂ ਸਾਹਿਬ ਪਰਲੇ ਪਾਸੇ ਪਹੁੰਚੇ ਹੈ। ਸਰਸਾ ਪਾਰ ਕਰਦੇ ਹੀ ਜਦ ਪਰਿਵਾਰ ਇਕੱਠਾ, ਸਿੰਘ ਇਕੱਠੇ ਕੀਤੇ ਤੇ ਸਿਰਫ 40 ਸਿੰਘਾਂ ਦਾ ਜ਼ਿਕਰ ਮਿਲਦਾ ਹੈ, ਜਿਹਦੇ ਵਿੱਚੋਂ 5 ਪਿਆਰੇ ਸਨ ਤੇ 35 ਸਿੰਘ ਹੋਰ ਸੀ ਤੇ 2 ਵੱਡੇ ਸਾਹਿਬਜ਼ਾਦੇ। ਗੁਰੂ ਸਾਹਿਬ ਜੀ ਨੇ ਥੋੜ੍ਹਾ ਜਿਹਾ ਚਾਲੇ ਪਾ ਕੇ ਉੱਥੇ ਸਾਰੇ ਪਰਿਵਾਰ ਨੂੰ ਉਡੀਕਿਆ ਕਿ ਇੱਥੋਂ ਸ਼ਾਇਦ ਭਾਈ ਮਨੀ ਸਿੰਘ ਜੀ ਆਉਣ, ਇੱਥੋਂ ਸ਼ਾਇਦ ਮਾਤਾ ਜੀ ਤੇ ਛੋਟੇ ਸਾਹਿਬਜ਼ਾਦੇ, ਕਿਉਂਕਿ ਮਾਤਾ ਜੀ ਜਿਸ ਵੇਲੇ ਕਿਲ੍ਹੇ ਤੋਂ ਨਿਕਲੇ ਨੇ ਸਭ ਤੋਂ ਅੱਗੇ ਜਿੱਥੇ 5 ਪਿਆਰੇ ਬਾਬਾ ਅਜੀਤ ਸਿੰਘ ਜੀ ਦੇ ਜੱਥੇ ਨਾਲ ਸਨ, ਬਾਬਾ ਧਰਮ ਸਿੰਘ, ਭਾਈ ਧਰਮ ਸਿੰਘ ਅੱਗੇ ਨੇ, ਬਾਬਾ ਅਜੀਤ ਸਿੰਘ ਜੀ ਦਾ ਜੱਥਾ ਹੈ ਸਭ ਤੋਂ ਅੱਗੇ, ਤੇ ਵਿਚਕਾਰ ਮਾਤ ਗੁਜਰੀ ਜੀ ਦੇ ਘੋੜੇ ਦੇ ਅੱਗੇ ਦੋਨੋਂ ਸਾਹਿਬਜ਼ਾਦੇ ਬੈਠੇ ਨੇ, ਮਾਤ ਗੁਜਰੀ ਜੀ ਦੇ ਘੋੜੇ ਤੇ ਦੋਨੋਂ ਛੋਟੇ ਸਾਹਿਬਜ਼ਾਦੇ ਬੈਠੇ ਨੇ। ਤੇ ਇਹ ਜਿਸ ਵੇਲੇ ਸਰਸਾ ਪਾਰ ਕੀਤੀ ਹੈ ਤੇ ਇਹ ਸਾਰੇ ਖੇਰੂ ਖੇਰੂ ਹੋ ਗਏ। ਉਹ ਮਾਤਾ ਜੀ ਦੇ ਨਾਲ ਜਿਹੜੇ ਮਾਤ ਗੁਜਰੀ ਦੇ ਕਾਫਲੇ ਤੋਂ ਪਿੱਛੇ ਗੁਰੂ ਕੇ ਮਹਿਲ ਦਾ ਕਾਫਲਾ ਸੀ ਇਹ ਦਿੱਲੀ ਵੱਲ ਨੂੰ ਨਿਕਲ ਗਿਆ ਭਾਈ ਮਨੀ ਸਿੰਘ ਜੀ ਦੇ ਨਾਲ, ਕਿਉਂਕਿ ਇਹਨਾਂ ਨੂੰ ਪਤਾ ਨਹੀਂ ਲੱਗਿਆ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੜਾ ਕੀਤਾ, ਕੁਝ ਚਿਰ ਉਡੀਕ ਕੀਤੀ ਹੈ, ਪਰ ਗੁਰੂ ਸਾਹਿਬ ਕਹਿੰਦੇ ਇੱਥੇ ਰੁਕਣਾ, ਹੁਣ ਬਿਲਕੁਲ ਬਾਹਰ ਹੈ ਖਤਰੇ ਤੋਂ। ਪਹਿਲਾ ਜਿਹੜਾ ਪੜਾਅ ਹੈ ਗੁਰੂ ਗੋਬਿੰਦ ਸਿੰਘ ਜੀ ਦਾ, ਉਹਦਾ ਨਾਂ ਹੈ ਨਿਹੰਗ ਖਾਂ ਪਿੰਡ, ਪਿੰਡ ਨਿਹੰਗ ਖਾਂ 'ਚ ਉੱਥੇ ਖੂਹੀ ਬਣੀ ਹੋਈ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ, 40 ਸਿੱਖ ਗੁਰੂ ਦੇ ਵੱਡੇ ਸਾਹਿਬਜ਼ਾਦੇ, ਉੱਥੇ ਪਹਿਲਾਂ 2 ਪੜਾਅ ਤੋਂ ਬਾਅਦ ਉਹ ਉੱਥੇ ਹੱਥ ਮੂੰਹ ਧੋਂਦੇ ਹੈ, ਹੁਜ਼ੂ ਕਰਦੇ ਹੈ, 5 ਇਸ਼ਨਾਨਾ ਕਰਕੇ ਬੈਠ ਕੇ 5-7 ਮਿੰਟ ਆਰਾਮ ਕਰਕੇ ਉਹ ਉੱਥੋਂ ਤੁਰਦੇ ਹੈ। ਦੂਸਰਾ ਜਿਹੜਾ ਉਸ ਤੋਂ ਬਾਅਦ ਪੜਾਅ ਹੈ 7 ਕਿਲੋਮੀਟਰ ਦਾ, ਉਹ ਹੈ ਪਿੰਡ ਬ੍ਰਾਹਮਣ ਮਾਜਰਾ। ਇਹ ਪਿੰਡਾਂ ਦਾ ਜ਼ਿਕਰ ਕਰਨਾ ਬੜਾ ਜ਼ਰੂਰੀ ਹੈ। ਜੇ ਸਰਸਾ ਤੋਂ ਆਪਾਂ ਚਮਕੌਰ ਤੱਕ ਨਿਕਲਾਂਗੇ ਤੇ ਇਹ 6 ਪੜਾਅ ਪੈਣਗੇ ਜਿੱਥੋਂ ਜਿੱਥੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਿਕਲੇਗੇ। ਬ੍ਰਾਹਮਣ ਮਾਜਰਾ ਥੋੜ੍ਹਾ ਸਮੇਂ ਰਿਖੇ ਨੇ, ਉਸ ਤੋਂ ਬਾਅਦ ਬੈਜ ਮਾਜਰਾ ਪਿੰਡ ਹੈ, ਜਿਸ ਤੋਂ ਬਾਅਦ ਆਖਰੀ ਪੜਾਅ ਹੈ ਚਮਕੌਰ ਦਾ। ਉੱਥੇ ਵੀ ਖੂਹੀ ਬਣੀ ਹੋਈ ਹੈ, ਉੱਥੇ ਵੀ ਖੂਹ ਹੈ। ਗੁਰੂ ਸਾਹਿਬ ਜੀ ਨੇ 5 ਇਸ਼ਨਾਨਾ ਕੀਤਾ, ਕੁਝ ਚਿਰ ਘੋੜਿਆਂ ਨੂੰ ਪਾਣੀ ਪਿਲਾਇਆ, ਆਰਾਮ ਕਰਾਉਣ ਵਾਸਤੇ ਰੁਕੇ ਨੇ ਕਿ ਆਰਾਮ ਕਰਨ ਹੀ ਲੱਗੇ ਸੀ ਕਿ ਇੱਕ ਸੂਈਏ ਨੇ ਆ ਕੇ ਖਬਰ ਦਿੱਤੀ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਿੱਲੀ ਤੋਂ ਲੱਖਾਂ ਦੀਆਂ ਸ਼ਾਹੀ ਫੌਜਾਂ ਦੀ ਚੜ੍ਹਾਈ ਹੋ ਗਈ ਹੈ, ਇੱਥੇ ਰੁਕਣਾ ਵਾਜਿਬ ਨਹੀਂ ਹੈ। ਫਿਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਕਿ ਆਪਾਂ ਹੁਣ ਸਾਰੇ ਕੱਚੀ ਗੜੀ ਦੇ ਵਿੱਚ ਜਾ ਕੇ ਜੰਗ ਲੜਾਂਗੇ, ਸਿੰਘੋ ਤਿਆਰ ਬਰ ਤਿਆਰ ਹੋ ਜਾਓ, ਕਮਰ ਕੱਸੇ ਕੱਸੋ ਤੇ ਆਪਾਂ ਤੁਰੀਏ। ਇੱਥੋਂ ਫਿਰ ਰਾਤ ਨੂੰ 7 ਪੋਹ ਦੀ, 6 ਪੋਹ ਦੀ ਰਾਤ ਤੇ 7 ਪੋਹ ਦਾ ਅੰਮ੍ਰਿਤ ਵੇਲਾ ਹੋਣ ਵਾਲਾ ਹੈ, ਵਿਚਕਾਰ ਜੀ ਦਾ ਸਮਾਂ ਹੈ, ਕਿਉਂਕਿ 6 ਪੋਹ ਰਾਤ ਨੂੰ ਕਿਲ੍ਹਾ ਛੱਡਿਆ ਸ਼ਾਮ ਵੇਲੇ ਨੂੰ, ਤੇ 6 ਪੋਹ ਤੋਂ ਲੈ ਕੇ 7 ਪੋਹ ਦੀ ਸਵੇਰ ਹੋਣ ਵਾਲੀ, ਅੱਜ ਦਾ ਦਿਨ ਚੜ੍ਹਨ ਵਾਲਾ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਅੱਧਿਕ ਰਾਤ ਨੂੰ ਚਮਕੌਰ ਦੀ ਗੜੀ 'ਚ ਉਤਰਦੇ ਹੈ। ਉੱਥੇ ਉਹ ਗੜੀ ਕੱਚੀ ਹੈ, ਕੱਚੀ ਗੜੀ ਦੇ ਬਾਬਤ ਜਿਹੜਾ ਅੱਲਾ ਯਾਰ ਖਾਂ ਜੋਗੀ ਉਹਦਾ ਖਿਆਲ ਹੈ, ਉਹ ਆਪਣੇ ਸ਼ੇਰਾਂ ਦੇ ਵਿੱਚ ਆਪਣੀ ਕਲਮ ਤੋਂ ਬੜੀ ਉੱਚੀ ਉਡਾਰੀ ਮਾਰਦਾ। ਸਾਹਿਬ ਜੀ ਨੇ ਉਹ ਕਲਮ ਉਦੇਰੀ ਹੈ, ਉਹਦੇ ਤੀਰ ਦੇ ਨਾਲ ਮਿੱਟੀ ਉਧੇੜੀ ਹੈ, ਪਰ ਹੋਇਆ ਬੜਾ ਕੁਝ, ਵਾਪਰਿਆ ਬਹੁਤ ਡਾਢਾ, ਕਿਉਂਕਿ ਸਾਹਿਬਜ਼ਾਦਿਆਂ ਨੇ ਵੇਖਿਆ ਕਿ ਅੱਲਾ ਯਾਰ ਖਾਂ ਜੋਗੀ ਕਹਿੰਦਾ, ਜਬ ਦੂਰ ਸੇ ਦਰਿਆ ਕੇ ਕਿਨਾਰੇ ਨਜ਼ਰ ਆਏ, ਬਿਫਰੇ ਹੋਏ ਸਿੱਖੋ ਕੇ ਦੁਲਾਰੇ ਨਜ਼ਰ ਆਏ, ਗੁਰੂ ਕੇ ਦੁਲਾਰੇ ਨਜ਼ਰ ਆਏ, ਵਿਗੜੇ ਹੋਏ ਗੁਰਸਿੱਖ ਕੇ ਪਿਆਰੇ ਨਜ਼ਰ ਆਏ, ਕਹਤੇ ਥੇ ਇਜਾਜ਼ਤ ਨਹੀਂ ਹੈ ਹਮੇ ਜੰਗ ਕੀ, ਨਹੀਂ ਤੋ ਮਿੱਟੀ ਤੱਕ ਉਡਾ ਸਕਤੇ ਹੈ ਹਮ ਦੁਸ਼ਮਨ ਕੇ ਚਮਨ ਕੀ। ਕਹਿੰਦੇ ਹਜੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਇਜਾਜ਼ਤ ਨਹੀਂ ਦਿੱਤੀ। ਗੁਰੂ ਪਾਤਸ਼ਾਹ ਜੀ ਕਹਿੰਦੇ ਗੜੀ ਦੇ ਵਿੱਚ ਟਿਕਾਂਗੇ, ਫਿਰ ਵਿਉਂਤ ਬੰਦੀ ਦੇ ਨਾਲ ਜੰਗ ਲੜਾਂਗੇ, ਕਿਉਂਕਿ ਪਤਾ ਕਿ ਲੱਖਾਂ ਦੀ ਫੌਜਾਂ ਨੇ ਤੇ ਇੱਥੇ ਮੁੱਠੀ ਭਰ ਸਿੰਘ ਨੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਇਹ ਸਿੱਖ ਸਨ। ਗੁਰੂ ਸਾਹਿਬ ਜੀ ਨੇ ਉਸ ਮਿੱਟੀ ਨੂੰ ਵੇਖਿਆ ਤੇ ਪਾਤਸ਼ਾਹ ਜੀ ਮੁਸਕੁਰਾਏ ਨੇ। ਭਾਈ ਧਰਮ ਸਿੰਘ ਜੀ ਨੇ ਪੁੱਛਿਆ, ਪਾਤਸ਼ਾਹ ਜੀ ਕੀ ਚੋਜ ਹੈ, ਇਹ ਕੀ ਕਲਾ ਹੈ? ਤੇ ਗੁਰੂ ਸਾਹਿਬ ਕਹਿੰਦੇ, ਜਿਸ ਖਿੱਤੇ ਮੇ ਹਮ ਕਹਤੇ ਤੇ ਆਨਾ ਯਹ ਵਹੀ ਹੈ, ਜਹਾਂ ਕੱਲ ਸੇ ਲੁੱਟ ਕੇ ਜਾਣਾ ਯਹ ਵਹੀ ਹੈ, ਕੱਲ ਜਿਸ ਜਗ੍ਹਾ ਪੇ ਬੱਚੋਂ ਕੋ ਕਟਾਨਾ ਯਹ ਵਹੀ ਹੈ, ਮਿੱਟੀ ਕਹਿ ਦੇਤੀ ਹੈ ਠਿਕਾਨਾ ਯਹ ਵਹੀ ਹੈ। ਕਹਿੰਦੇ ਇੱਥੋਂ ਹੁਣ ਸਭ ਨੇ ਵੱਖ ਵੱਖ ਆਪਣੀ ਯਾਤਰਾ ਕਰਨੀ ਹੈ, ਇੱਥੋਂ ਹੁਣ ਇਕੱਠੇ ਕਿਸੇ ਨੇ ਨਹੀਂ ਤੁਰਨਾ। ਭਾਈ ਧਰਮ ਸਿੰਘ ਜੀ, ਭਾਈ ਦਇਆ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ, ਇਹ 5 ਪਿਆਰੇ ਵੀ ਨਾਲ ਨੇ, ਗੁਰੂ ਕੇ ਸਿੱਖ ਭਾਈ ਮਾਨ ਸਿੰਘ ਨਾਲ ਨੇ,
ਭਾਈ ਕੋਠਾ ਸਿੰਘ, ਭਾਈ ਕਾਠਾ ਸਿੰਘ ਨਾਮ ਵੀ ਮਿਲਦਾ ਹੈ, ਭਾਈ ਵਿਧੀ ਸਿੰਘ ਦਾ ਨਾਮ ਵੀ ਮਿਲਦਾ ਹੈ, ਕਈ ਸਿੱਖਾਂ ਦਾ ਨਾਮ ਮਿਲਦਾ ਹੈ, 35 ਸਿੱਖਾਂ ਦਾ। ਗੁਰੂ ਸਾਹਿਬ ਜੀ ਨੇ ਦੋ ਮੰਜ਼ਿਲਾਂ ਦੀ ਇਹ ਥੀ ਅਤੇ ਬਿਲਡਿੰਗ ਅਤੇ ਉੱਤੇ ਮਾਊਂਟੀ ਸੀ, TC ਸੀ। ਗੁਰੂ ਸਾਹਿਬ ਜੀ ਉੱਥੇ ਉਤਰੇ ਨੇ, ਨਾ ਭੋਜਨ ਹੈ, ਨਾ ਖਾਣ ਨੂੰ ਹੈ, ਨਾ ਪਹਿਣ ਨੂੰ ਬਸਤਰ ਹੈ, ਨਾ ਉੱਤੇ ਉੱਡਣ ਨੂੰ ਕੁਛ ਹੈ, ਨਾ ਵਿਛਾਉਣ ਨੂੰ ਕੁਛ ਹੈ। ਇੱਥੋਂ ਹੀ ਸੱਥਰਾਂ ਦਾ ਸਫ਼ਰ ਸ਼ੁਰੂ ਹੋ ਗਿਆ। ਨਾ ਸਾਜ਼ੋ, ਨਾ ਬਾਜ਼ੋ, ਨਾ ਫੌਜੋ, ਨਾ ਫਰਸ਼, ਖੁਦਾਵੰਤ ਬਖਸ਼ਿੰਦੇ ਐਸ਼ੋ ਅਰਸ਼, ਤੁਦ ਬਿਨ ਰੋਗ ਰਜਾਈਆਂ ਦਾ ਉੱਡਣ, ਨਾਗ ਨਿਵਾਸਾਂ ਦੇ ਸਹਿਣਾ, ਸੂਲ ਸੁਰਾਈ ਖੰਜਰ ਪਿਆਲਾ ਬਿੰਗ ਕਸਾਈਆਂ ਦਾ ਸਹਿਣਾ, ਯਾਰੜੇ ਦਾਸਾਂ ਨੂੰ ਸੱਥਰ ਚੰਗਾ। ਹੁਣ ਸੱਥਰ ਕਿਉਂ ਕਿਹਾ? ਜ਼ਮੀਨ 'ਤੇ ਸੌਣ ਨੂੰ ਵੀ ਆਪਾਂ ਸੱਥਰ ਕਹਿੰਦੇ ਹਾਂ, ਕੁਛ ਕੁਛ ਵੀ ਨਹੀਂ ਹੈ ਇੱਥੇ। ਅਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਾਬਤ ਅੱਲਾ ਯਾਰ ਖਾਂ ਜੋਗੀ ਕਹਿੰਦਾ ਹੈ, ਕਹਿੰਦਾ ਕੁਛ ਲੇਟ ਗਏ ਜ਼ਮੀਨ ਪਰ ਜ਼ੀ ਪੋਸ਼ ਵਿਛਾ ਕਰ, ਘੋੜੇ ਦੀਆਂ ਕਾਠੀਆਂ ਦੇ ਜਿਹੜੇ ਕੱਪੜੇ ਹੁੰਦੇ ਆ, ਕੱਲ੍ਹ ਵੀ ਜ਼ਿਕਰ ਕੀਤਾ ਸੀ, ਉਹਨੂੰ ਵਿਛਾਇਆ। ਕੁਛ ਲੇਟ ਗਏ ਜ਼ਮੀਨ ਪਰ ਜ਼ੀ ਪੋਸ਼ ਵਿਛਾ ਕਰ, ਕੁਛ ਦੇਣੇ ਲੱਗੇ ਪਹਿਰਾ ਤਲਵਾਰ ਉਠਾ ਕੇ। ਭਾਈ ਮਦਨ ਸਿੰਘ, ਭਾਈ ਕਾਠਾ ਸਿੰਘ, ਇਹਨਾਂ ਨੇ ਸਾਰੀ ਰਾਤ ਚਮਕੌਰ ਦੀ ਗੜੀ ਦਾ ਪਹਿਰਾ ਦਿੱਤਾ। ਧੰਨ ਨੇ ਉਹ ਸਿੱਖ, 7 ਮਹੀਨੇ ਦੇ ਘੇਰੇ ਤੋਂ ਬਾਅਦ ਨਾ ਭੁੱਖ, ਨਾ ਨੀਂਦ, ਨਾ ਪਿਆਸ, ਕਿਸੇ ਚੀਜ਼ ਦੀ ਪਰਵਾਹ ਨਹੀਂ ਕੀਤੀ ਇਹਨਾਂ ਨੇ ਸਾਰੀ ਰਾਤ। ਕਹਿੰਦੇ ਭਾਵੇਂ ਉਂਗਦੇ ਨਜ਼ਰ ਆਏ ਸੀ ਉੱਥੇ, ਭਾਵੇਂ ਥੱਕੇ ਸਨ, ਅੱਖਾਂ ਨਹੀਂ ਸੀ ਖੁੱਲਦੀਆਂ, ਭਾਈ ਮਦਨ ਸਿੰਘ ਤੇ ਭਾਈ ਕਾਠਾ ਸਿੰਘ ਕੁਛ ਲੇਟ ਗਏ ਜ਼ਮੀਨ ਪਰ ਜ਼ੀ ਪੋਸ਼ ਵਿਛਾ ਕਰ, ਕੁਛ ਦੇਣੇ ਲੱਗੇ ਪਹਿਰਾ ਤਲਵਾਰ ਉਠਾ ਕਰ, ਗੋਬਿੰਦ ਵੀ ਸ਼ਬਾਸ ਹੋਏ ਖੇਮੇ ਮੇ ਜਾ ਕਰ, ਦੇਖਾ ਤੂੰ ਬੈਠੇ ਤੇ ਗਰਦਨ ਕੋ ਝੁਕਾ ਕਰ, ਵਾਹਿਗੁਰੂ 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 ਹੈ ਮੁਖ ਸੇ ਨਿਕਲਤਾ, ਹੈ ਤੂੰ ਹੀ ਤੂੰ, ਹੈ ਤੂੰ ਹੀ ਤੂੰ ਮੁਖ ਸੇ ਨਿਕਲਤਾ। ਜਬ ਡੇਢ ਘੜੀ ਗੁਜ਼ਰੀ ਜ਼ਿਕਰੇ ਖੁਦਾ ਮੇ, ਖੇਮੇ ਸੇ ਨਿਕਲ ਆਏ ਸਰਕਾਰੇ ਹਵਾ ਮੇ, ਕਦਮੋ ਸੇ ਟਹਿਲਤੇ ਥੇ ਪਰ ਦਿਲ ਥਾ ਦੁਆ ਮੇ, ਕਹਤੇ ਹੈ ਖੁਦਾ ਰਾਜ਼ੀ ਹੂੰ ਤੇਰੀ ਰਜ਼ਾ ਮੇ, ਕਰਤਾਰ ਸੇ ਬੋਲੇ ਗੋਇਆ ਰੂਬਰੂ ਹੋ ਕੇ, ਕਲ ਜਾਊਂਗਾ ਚਮਕੌਰ ਸੇ ਸੁਰਖਰੂ ਹੋ ਕੇ, ਕੱਲ ਐਨ ਕਹਿੰਦੇ ਮੂੰਹ ਲਾਲ ਲੈ ਕੇ ਜਾਵਾਂਗਾ, ਕਹਿੰਦੇ ਤੇਰੀ ਬਖਸ਼ਿਸ਼ਾਂ ਲੈ ਕੇ ਜਾਵਾਂਗਾ, ਨਾਨਕ ਤੇ ਮੁੱਖ ਉਜਲੇ, ਕਹਿੰਦੇ ਇਵੇਂ ਸੁਰਖਰੂ ਹੋ ਕੇ ਜਾਵਾਂਗਾ ਚਮਕੌਰ ਦੀ ਗੜੀ ਤੋਂ। ਕਹਿੰਦੇ ਮੈਂ ਤੇਰਾ ਹੂੰ, ਮੇਰੇ ਬੱਚੇ ਵੀ ਹੈ ਤੇਰੇ, ਮੌਲਾ ਹੈ ਤੇਰੇ, ਥੇ ਤੇਰੇ, ਰਹੇਂਗੇ ਤੇਰੇ ਦਾਤਾ, ਜਿਸ ਹਾਲ ਮੇ ਰੱਖੇ ਵੋ ਹਾਲ ਹੈ ਅੱਛਾ, ਜਿਦ ਸ਼ੁਕਰ ਕਾ ਆਨੇ ਕਾ ਜ਼ੁਬਾਂ ਪੇ ਨਹੀਂ ਸ਼ੁਕਵਾ। ਜੇ ਅੱਜ ਕੁਝ ਵੀ ਨਹੀਂ ਹੈ, ਦੋ ਦਾ ਨਹੀਂ ਪਤਾ, ਮਾਤਾ ਦਾ ਨਹੀਂ ਪਤਾ, ਅੱਜ ਆਪਾਂ ਸੱਥਰਾਂ ਤੇ ਪੈਣਾ, ਕੱਲ ਦਾ ਨਹੀਂ ਪਤਾ, ਸਾਰਿਆਂ ਨੇ ਸ਼ਹਾਦਤਾਂ ਪਾ ਜਾਣਾ, ਪਰ ਪਾਤਸ਼ਾਹ ਜੀ ਕਹਿੰਦੇ ਜੇ ਜ਼ੁਬਾਨ ਤੇ ਹਜੇ ਵੀ ਸ਼ੁਕਰ ਨਿਕਲਦਾ ਨਾ, ਕਹਿੰਦੇ ਇਹਦਾ ਮੈਨੂੰ ਸ਼ਿਕਵਾ ਨਹੀਂ ਹੈ, ਮੈਂ ਸ਼ੁਕਰ ਹੀ ਕੱਢਾਂਗਾ, ਮੈਂ ਸ਼ੁਕਰ ਹੀ। ਕੱਲ ਦਾ ਜਿਹੜਾ ਸ਼ਬਦ ਆਪਾਂ ਪੜਿਆ ਸੀ ਕਿ ਜੇ ਸਾਰਾ ਕੁਝ ਹੋਏ, ਪੀ ਤੂੰ ਹੈ ਸਾਲਾਹਣਾ ਆਖਣ ਲਹਿ ਨਾ ਚਾਓ, ਤੇ ਇਥੋਂ ਬਾਅਦ ਜਿਹੜਾ ਸ਼ਬਦ ਜੇ ਦੇਹ ਹੈ ਦੁੱਖ ਲਾਈਐ ਪਾਪ ਗ੍ਰਹਿ ਦੋਏ ਰਾਓ, ਕਹਿੰਦੇ ਜੇ ਦੇਹ ਨੂੰ ਵੀ ਦੁੱਖ ਲੱਗੇ ਤੇ ਇਹ ਜਿਹੜੇ ਦੁਨੀਆਂ ਦੇ ਰਾਹੂ ਤੇ ਕੇਤੂ ਗ੍ਰਹਿ, ਕਹਿੰਦੇ ਕਿ ਇਹ ਵੀ ਹਾਵੀ ਹੋ ਜਾਣ, ਜੇ ਇਹ ਵੀ ਹੋ ਜੇ, ਸਿੱਖ ਦੇ ਨਾਲ ਇਹ ਕੁਝ ਨਹੀਂ ਹੁੰਦਾ, ਜੇ ਦੇਹ ਹੈ ਦੁੱਖ ਲਾਈਐ ਪਾਪ ਗ੍ਰਹਿ ਦੋਏ ਰਾਓ, ਕਹਿੰਦੇ ਰਤ ਪੀਣੇ ਰਾਜੇ ਸਿਰੇ ਉੱਪਰ ਰੱਖੀਐ, ਅਜੇ ਵਾਪਰਿਆ ਰਤ ਪੀਣ ਵਾਲਾ ਰਾਜਾ ਔਰੰਗਜ਼ੇਬ ਵਰਗੇ ਬਾਬਰ ਕਿਆਂ ਦੇ ਸਿਰੇ ਉੱਤ ਬੈਠੇ ਨੇ, 10 ਲੱਖ ਦੀਆਂ ਫੌਜਾਂ ਨੇ, ਲਾਹੌਰ ਦੀਆਂ ਫੌਜਾਂ ਟਿੱਡੀ ਦਲ ਹੈ, ਉਹ ਨੇ ਜਿਨ੍ਹਾਂ ਦੇ ਬਜ਼ੁਰਗਾਂ ਨੂੰ, ਪਿਤਾ ਦਾਦਿਆਂ ਨੂੰ ਗੁਰੂ ਹਰਗੋਬਿੰਦ ਸਾਹਿਬ ਦਾਦਾ ਗਵਾਲੀਅਰ ਦੇ ਕਿਲੇ ਤੋਂ ਛਡਵਾ ਕੇ ਲਿਆਏ ਨੇ, ਤੇ ਉਹ ਅੱਜ ਗੁਰੂ ਗੋਬਿੰਦ ਸਿੰਘ ਸਾਹਿਬ ਤੇ ਸਾਹਿਬਜ਼ਾਦਿਆਂ ਦੇ ਖਿਲਾਫ ਖੜੇ ਨੇ, ਤੇਗਾਂ ਹੱਥ ਦੇ ਵਿੱਚ ਲੈ ਕੇ, ਮਿਆਂ ਦੇ ਵਿੱਚੋਂ ਤੇਗਾਂ ਕੱਢ ਕੇ, ਕਹਿੰਦੇ ਉਹਨਾਂ ਨੂੰ ਵੀ ਕੋਈ ਅੰਦਰ ਰੰਚਕ ਮਾਤਰ ਵੀ ਸ਼ਰਮ ਨਹੀਂ ਹੈ ਕਿ ਜਿਨ੍ਹਾਂ ਦੇ ਦਾਦਿਆਂ ਨੂੰ ਦਾਦਾ ਛਡਾ ਕੇ ਲਿਆਏ ਨੇ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਪਿਤਾ ਜੀ ਛਡਾ ਕੇ ਲਿਆਏ ਨੇ, ਕਹਿੰਦੇ ਉਹਨਾਂ ਨੂੰ ਰੰਚਕ ਮਾਤਰ ਵੀ ਇਸ ਗੱਲ ਦਾ ਅਹਿਸਾਸ ਨਹੀਂ ਕਿ ਤੁਹਾਡੇ ਬਜ਼ੁਰਗਾਂ ਨੂੰ ਬਚਾਉਣ ਵਾਲੇ ਕੌਣ ਨੇ। ਖੈਰ, ਹੁਣ ਇਹ ਸਾਰਾ ਦਿੱਲੀ ਦੀ ਸ਼ਾਹੀ ਫੌਜ ਪਹੁੰਚ ਗਈ ਹੈ, ਲਾਹੌਰ ਦੀ ਸ਼ਾਹੀ ਫੌਜ, ਵਜ਼ੀਰ ਖਾਂ ਦੀ ਫੌਜ, ਖਵਾਜਾ ਮਹਿਮੂਦ, ਨਾਹਰ ਖਾਂ, ਇਹਨਾਂ ਦੀਆਂ ਸ਼ੇਰ ਖਾਂ, ਇਹਨਾਂ ਦੀ ਸਾਰੀ ਫੌਜਾਂ ਪਹੁੰਚੀਆਂ ਹੋਈਆਂ ਨੇ। ਇਹ ਸਾਰੇ ਡਾਢੇ ਨੇ ਸੂਬੇਦਾਰ, ਸਾਰੇ ਜ਼ਾਲਮ ਨੇ ਉਸ ਸਮੇਂ ਦੇ, ਇਹਨਾਂ ਨੂੰ ਕੋਈ ਪਰਵਾਹ ਨਹੀਂ ਕਿਹਦੀ ਕੀ ਉਮਰ ਹੈ, ਕਿਹਦੀ ਕੌਣ ਹੈ। ਹੁਣ ਇਸ ਵੇਲੇ ਰਾਤ ਵੇਲੇ ਜਿਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਇਹ ਸਮਾਂ ਬਤੀਤ ਹੋਇਆ, ਇਸ ਸਮੇਂ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਟਹਿਲਦੇ ਹੋਏ ਚਮਕੌਰ ਦੀ ਗੜੀ ਦੇ ਕੋਨੇ ਕੋਨੇ 'ਚ ਜਾਂਦੇ ਹੈ। ਗੁਰੂ ਸਾਹਿਬ ਸਾਰੇ ਸਿੱਖਾਂ ਨੂੰ ਵੇਖਦੇ ਹੈ, ਕੁਝ ਸੁੱਤੇ ਪਏ ਨੇ, ਕੁਝ ਆਰਾਮ ਕਰ ਰਹੇ ਨੇ। ਗੁਰੂ ਸਾਹਿਬ ਉਹਨਾਂ ਨੂੰ ਪਿਆਰ ਦਿੰਦੇ ਹੈ ਕਿ ਕੱਲ੍ਹ ਪਰਵਾਨਿਆਂ ਨੇ ਸ਼ਮਾਂ ਤੋਂ ਕੁਰਬਾਨ ਹੋ ਜਾਣਾ ਹੈ। ਐਸੀ ਮਿਸਾਲ ਇਸ ਧਰਤੀ ਤੇ ਹੋਣੀ ਨਹੀਂ ਹੈ। ਸਾਫੇ ਸਾਫੇ ਕਿਆ ਦੁਮਾਲੇ ਦਸਤਾਰਾਂ, ਸਾਫੇ ਕਬੇ ਜ਼ਮੀਨ ਸੇ ਉਠਾਤੇ ਤੇ ਸਿੱਖੋਂ ਕੇ,
ਕਹਿੰਦੇ ਸੁੱਤੇ ਸੁੱਤੇ ਦਮਾਲੇ ਤੇ ਦਸਤਾਰਾਂ ਵੀ ਢਿੱਲੀਆਂ ਹੋਈਆਂ ਸਿੱਖਾਂ ਦੀਆਂ, ਕਹਿੰਦੇ ਖਿਸਕ ਗਈਆਂ ਸਿਰ ਤੋਂ, ਤੇ ਗੁਰੂ ਗੋਬਿੰਦ ਸਿੰਘ ਸਾਹਿਬ ਉਹਨਾਂ ਸੁੱਤੇ ਹੋਏ 7 ਮਹੀਨਿਆਂ ਤੋਂ ਬਾਅਦ ਕਿੱਥੇ ਨੀਂਦ ਇਹਨਾਂ ਨੂੰ ਨਸੀਬ ਹੋਈ ਹੈ, ਕਿੱਥੇ ਇਤਫਾਕ ਦੀ, ਕਿਉਂਕਿ ਕੱਲ ਇਹਨਾਂ ਸਾਰਿਆਂ ਨੇ ਮੌਤ ਰਾਣੀ ਦੀ ਨੀਂਦ 'ਚ ਜਾਣਾ, ਕੱਲ ਇਹਨਾਂ ਸਾਰਿਆਂ ਨੇ ਕੁਰਬਾਨ ਹੋ ਜਾਣਾ। ਸਾਫੇ ਕਭੀ ਜ਼ਮੀਂ ਕੇ ਉਠਾਤੇ ਥੇ ਸਿੱਖੋਂ ਕੇ ਕੇਸ ਜੋ ਉਨਕੇ ਝਾੜੇ, ਤੋ ਖਾਕ ਲਈ ਜ਼ਮੀਂ ਸੇ, ਜ਼ਮੀਂ ਕਹਿੰਦੇ ਮੱਥਾ, ਕਹਿੰਦੇ ਮੱਥਾ ਚੁੰਮਿਆ, ਕੇਸ ਜੋ ਉਨਕੇ ਛਾੜੇ ਤੋ ਖਾਕ ਲਈ ਜ਼ਮੀਂ ਸੇ, ਕਹਿੰਦੇ ਕੇਸਾਂ ਦੀ ਖਾਕ ਸਿਰ ਤੇ ਲਾਈ, ਕਿ ਤੁਹਾਡੀ ਸਿੱਖੀ ਕੇਸਾਂ ਤੇ ਸਵਾਸਾਂ ਨਾਲ ਨਿਭ ਗਈ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ ਮੇਰੇ ਸਿੱਖਾਂ ਦੀ ਜਿਹੜੀ ਸਿੱਖੀ ਹੈ ਮੇਰੇ ਸਾਹਮਣੇ ਮੇਰੀ ਹਯਾਤੀ ਦੇ ਵਿੱਚ ਕੇਸਾਂ ਤੇ ਸਵਾਸਾਂ ਨਾਲ ਨਿਭ ਰਹੀ ਹੈ, ਕੁਰਬਾਨ ਆ, ਕਹਿੰਦੇ ਮੈਂ ਕੁਰਬਾਨ ਆ, ਮੈਂ ਬਲਹਾਰ ਹਾਂ। ਸਾਫੇ ਕਭੀ ਸਿੱਖੋ ਕੇ ਉਠਾਤੇ ਤੇ ਜ਼ਮੀਨ ਸੇ, ਕੇਸ ਜੋ ਉਨਕੇ ਝਾੜੇ ਤੋਂ ਖਾਕ ਲਈ ਜ਼ਮੀਨ ਸੇ, ਸਰ ਕੋ ਠੀਕ ਕੀਆ ਸਰ ਕੇ ਬਾਲਿਸ਼ੇ ਜੀ ਸੇ। ਬਾਲਿਸ਼ੇ ਜੀ ਕਹਿੰਦੇ ਆ ਘੋੜੇ ਦੀਆਂ ਕਾਠੀਆਂ ਦੇ ਸਿਰਾਣੇ ਲਾਏ ਹੋਏ ਸੀ, ਉਹ ਖਿਸਕੇ ਪਏ ਸੀ। ਗੁਰੂ ਸਾਹਿਬ ਠੀਕ ਕਰਦੇ ਆ, ਤਰਤੀਬ ਦੀ ਹਰ ਚੀਜ਼ ਕੋ ਲਾ ਲਾ ਕੇ ਕਹੀਂ ਸੇ, ਕਿਸੇ ਦੇ ਤਨ ਨੂੰ ਢੱਕਦੇ ਆ, ਕਿਸੇ ਦੇ ਪੈਰਾਂ ਨੂੰ ਢੱਕਦੇ ਆ, ਕਿਸੇ ਨੂੰ ਠੰਡ ਨਾ ਲੱਗ ਜੇ। ਪੋਹ ਦਾ ਮਹੀਨਾ ਹੈ, ਨਾ ਰਜਾਈਆਂ ਨੇ, ਨਾ ਤਲਾਈਆਂ ਨੇ, ਨਾ ਕੋਈ ਬਸਤਰ ਹੈ। ਤਰਤੀਬ ਦੀ ਹਰ ਚੀਜ਼ ਕੋ ਲਾ ਲਾ ਕੇ ਕਹੀਂ ਸੇ, ਕਹਿੰਦੇ ਹਾਸ਼ਾ ਕਿਸੇ ਮੁਰਸ਼ਦ ਮੇਂ ਇਹ ਇਕਰਾਰ ਨਹੀਂ ਹੈ। ਅੱਲਾ ਯਾਰ ਖਾਂ ਜੋਗੀ ਕਹਿੰਦੇ ਮੇਰੀ ਅੱਖਾਂ ਚੋਂ ਹੰਝੂ ਇਉਂ ਵਗੇ ਜਿਸ ਤਰ੍ਹਾਂ ਸਰਸਾ ਦਾ ਹੜ੍ਹ ਹੁੰਦਾ। ਕਹਿੰਦੇ ਜਦ ਮੈਂ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਇਹੋ ਜਿਹੇ ਪਿਆਰ ਨੂੰ ਦੇਖਣਾ, ਹਾਸ਼ਾ ਕਹਿੰਦੇ ਧਾਂ ਮਾਰ ਕੇ ਮੈਂ ਰੋਇਆ, ਹਾਸ਼ਾ ਕਿਸੇ ਮੁਰਸ਼ਦ ਮੈਂ ਇਹ ਇਕਰਾਰ ਨਹੀਂ ਹੈ, ਇਹ ਪਿਆਰ ਕਿਸੇ ਪੀਰ ਮੈਂ ਜ਼ਿਨਹਾਰ ਨਹੀਂ ਹੈ। ਕਹਿੰਦੇ ਇਸ ਧਰਤੀ ਤੇ ਪੀਰ ਤੇ ਮੁਰਸ਼ਦ ਬੜੇ ਹੋਏ ਨੇ, ਪਰ ਕਿਸੇ ਨੇ ਆਪਣੇ ਸਿੱਖਾਂ ਤੇ ਆਪਣੇ ਚੇਲਿਆਂ ਦੇ ਪੈਰਾਂ ਨੂੰ ਨਹੀਂ ਚੁੰਮਿਆ। ਕਹਿੰਦੇ ਇਨਸਾਫ ਕਰੇ ਜੀ ਮੈਂ ਜ਼ਮਾਨਾ ਤੋਂ ਯਕੀਨ ਹੈ, ਕਹਿ ਦੋ ਗੁਰੂ ਗੋਬਿੰਦ ਕਾ ਸਾਨੀ ਹੀ ਨਹੀਂ ਹੈ। ਅੱਲਾ ਯਾਰ ਖਾਂ ਜੋਗੀ ਕਹਿੰਦਾ ਮੈਂ ਸਿੱਖ ਨਹੀਂ ਹਾਂ, ਇਹ ਪਤਾ ਨਹੀਂ ਕਿ ਮੈਨੂੰ ਸਿੱਖ ਨੇ ਪ੍ਰਵਾਨ ਕਰਨਾ ਜਾਂ ਨਹੀਂ ਕਰਨਾ, ਹੁੰਦਾ ਨਾ ਮਨ ਦੇ ਵਿੱਚ। ਪਰ ਦੇਖੋ ਸਿੱਖਾਂ ਨੇ ਕਿੰਨਾ ਪਿਆਰ ਦਿੱਤਾ ਅੱਲਾ ਯਾਰ ਖਾਂ ਜੋਗੀ ਦਾ, ਜਿੱਥੇ ਅੱਜ ਸਾਹਿਬਜ਼ਾਦਿਆਂ ਨੂੰ ਚੇਤੇ ਕਰਦੇ ਹਾਂ, ਤੇ ਅੱਲਾ ਯਾਰ ਖਾਂ ਜੋਗੀ ਨੂੰ। ਡਾਕਟਰ ਹਰਬੰਸ ਸਿੰਘ ਜੀ ਅੱਜ ਬੰਗਲਾ ਸਾਹਿਬ ਤੋਂ ਕਥਾ ਕਰ ਰਹੇ ਸੀ, ਅੱਲਾ ਯਾਰ ਖਾਂ ਜੋਗੀ ਦਾ ਹੀ ਜ਼ਿਕਰ ਕਰ ਰਹੇ ਸੀ। ਉਹ ਕਹਿੰਦੇ ਅੱਲਾ ਯਾਰ ਖਾਂ ਜੋਗੀ ਦੇ ਬਾਗੀ ਹੋ ਗਏ ਸਾਰੇ ਉਹਦੇ ਈਨ ਵਾਲੇ, ਤੇ ਫਤਵਾ ਵੀ ਜਾਰੀ ਕਰਦੇ ਆ। ਆਖਰੀ ਵਾਰ ਘਰੀ ਵੀ ਮਿਲਣ ਆਏ ਕਿ ਭਾਈ ਹੁਣ ਤੂੰ ਮੰਨ ਜਾ, ਜੋ ਕੀਤਾ ਜੋ ਗਲਤ ਕੀਤਾ, ਤੇਰਾ ਬਸੀਟ ਖੁਦਾ ਨਹੀਂ ਬਣੇਗਾ ਦਰਗਾਹ 'ਚ ਨਹੀਂ ਤੈਨੂੰ, ਕਿਉਂਕਿ ਉਹ ਕਹਿੰਦੇ ਨਾ ਕਿ ਖੁਦਾ ਜਾਂ ਖੁਦਾਵੰਤ ਕੋਈ ਬਸੀਠ ਬਣਦਾ ਦਰਗਾਹ 'ਚ ਗਵਾਹੀ ਦਿੰਦਾ। ਕਹਿੰਦੇ ਸਾਡੇ ਵਿੱਚੋਂ ਕੋਈ ਗਵਾਹੀ ਨਹੀਂ ਦੇਗਾ, ਤੈਨੂੰ ਨਰਕ ਮਿਲਣਗੇ। ਕਹਿੰਦੇ ਮੈਨੂੰ ਨਹੀਂ ਪਰਵਾਹ, ਗੁਰੂ ਗੋਬਿੰਦ ਸਿੰਘ ਸਾਹਿਬ ਮੇਰੇ ਬਸੀਠ ਬਣਨਗੇ, ਮੇਰੇ ਉਹ ਦਰਗਾਹ ਦੇ ਵਕੀਲ ਬਣਨਗੇ। ਜੈਸਾ ਸਤਿਗੁਰ ਸੁਣੀ ਦਾ ਤੈਸੋ ਹੀ ਮੈਂ ਦੀਠ। ਕਹਿੰਦਾ ਮੈਂ ਦੇਖ ਲਿਆ ਗੁਰੂ ਗੋਬਿੰਦ ਸਿੰਘ ਸਾਹਿਬ ਪ੍ਰਤੱਖ ਹਰ ਨੇ, ਪ੍ਰਤੱਖ ਖੁਦਾ ਨੇ, ਤੁਸੀਂ ਜਿੰਨੇ ਮਰਜ਼ੀ ਫਤਵੇ ਜਾਰੀ ਕਰੋ ਮੈਨੂੰ ਕੋਈ ਪਰਵਾਹ ਨਹੀਂ। ਜੈਸਾ ਸਤਿਗੁਰ ਸੁਣੀ ਦਾ ਤੈਸੋ ਹੀ ਮੈਂ ਡੀਟ, ਵਿਛੜਿਆ ਮੇਲੇ ਪ੍ਰਭੂ ਹਰ ਦਰਗਹਿ ਕਾ ਬਸੀਠ। ਕਹਿੰਦੇ ਹੁਣ ਗੁਰੂ ਗੋਬਿੰਦ ਸਿੰਘ ਮੇਰੇ ਦਰਗੇ ਦਾ ਬਸੀਠ ਹੈ, ਮੇਰੀ ਗਵਾਹੀ ਭਰਨ ਵਾਲੇ ਗੁਰੂ ਗੋਬਿੰਦ ਸਿੰਘ, ਮੈਨੂੰ ਪਰਵਾਹ ਨਹੀਂ ਹੈ। ਇਨਸਾਫ ਕਰੇ ਜੀ ਮੈਂ ਜ਼ਮਾਨਾ ਤੋਂ ਯਕੀਨ ਹੈ, ਕਹਿ ਦੋ ਗੁਰੂ ਗੋਬਿੰਦ ਕਾ ਸਾਨੀ ਹੀ ਨਹੀਂ ਹੈ। ਕਹਿੰਦੇ ਕੋਈ ਸਾਨੀ ਨਹੀਂ ਹੈ। ਕਹਿੰਦੇ ਯੇ ਪਿਆਰ ਮੁਰੀਦੋਂ ਸੇ, ਕਹਿੰਦੇ ਇਹੋ ਜਿਹਾ ਪਿਆਰ ਆਪਣੇ ਚੇਲਿਆਂ ਨਾਲ ਕੀਤਾ, ਕਹਿੰਦੇ ਯੇ ਪਿਆਰ ਮੁਰੀਦੋਂ ਸੇ ਯਾ ਇਖਿਆਰ ਨਹੀਂ ਹੈ। ਕਹਿੰਦੇ ਬੰਦਗੀ ਮੈਂ ਗੁਰੂ ਅਰਸ਼ ਸਾਰਾ ਸੰਸਾਰ ਜ਼ਮੀਨ ਹੈ। ਕਹਿੰਦੇ ਬੰਦਗੀ 'ਚ ਗੁਰੂ ਗੋਬਿੰਦ ਸਿੰਘ ਸਾਹਿਬ ਅਸਮਾਨ ਹੈ, ਅਰਸ਼ ਹੈ। ਕਹਿੰਦੇ ਸਾਰੀ ਧਰਤੀ ਫਰਸ਼ ਹੈ। ਕਹਿੰਦੇ ਮੁਕਾਬਲਾ ਹੀ ਨਹੀਂ ਬੰਦਗੀ 'ਚ, ਨਾ ਬੰਦਗੀ 'ਚ ਕੀ ਕਹੀਏ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨੂੰ। ਘੋੜ ਸਵਾਰੀ ਦਾ ਸਿਖਰ, ਤੀਰ ਅੰਦਾਜ਼ੀ ਦਾ ਸਿਖਰ, ਇੱਥੇ ਜੰਗ ਦੀ ਵਿਦਿਆ ਦਾ ਸਿਖਰ ਹੈ, ਬੰਦਗੀ ਦਾ ਸਿਖਰ ਹੈ, ਇਬਾਦਤ ਦਾ ਸਿਖਰ ਹੈ। ਜੇ ਲਿਖਣ ਲੱਗਦੇ ਹੈ ਕਲਮ ਦੀ ਬਾਣੀ ਇਹੋ ਜਿਹੀ ਚੱਲਦੀ ਹੈ, ਉਹਦਾ ਵੀ ਸਿਖਰ ਹੈ। ਸਭ ਹਿਲ ਜਾਂਦੇ ਹੈ। ਫਿਰਦੌਸ ਇਸ ਧਰਤੀ ਦਾ ਸਭ ਤੋਂ ਵੱਡਾ ਫਾਰਸੀ ਦਾ ਲਿਖਾਰੀ ਹੋਇਆ, 60,000 ਫਾਰਸੀ ਦੇ ਸ਼ੇਰ ਲਿਖੇ ਨੇ। ਉਸ ਸਮੇਂ ਦਾ ਰਾਜਾ ਇੱਕ ਸ਼ੇਰ ਦੇ ਉੱਤੇ ਕੁਰਬਾਨ ਹੋ ਕੇ ਸੋਨੇ ਦੀ ਮੋਹਰ ਦਿੰਦਾ ਸੀ ਉਹਨੂੰ। ਕਹਿੰਦੇ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਜਿਸ ਵੇਲੇ ਕਲਮ ਚੱਕੀ ਜ਼ਫਰਨਾਮਾ ਲਿਖਿਆ, ਕਹਿੰਦੇ ਗੁਰੂ ਸਾਹਿਬ ਨੇ ਇੱਕ ਸ਼ੇਰ ਲਿਖਿਆ, ਫਿਰਦੌਸ ਦੇ 60,000 ਸ਼ੇਰ ਫਿੱਕੇ ਪੈ ਗਏ।
गुरु साहब ने एक शेर लिखिया, कमाले करामात कायम करीम, रजा बख्श रोजी रिहाकुन रहीम, अमा बख्शो बख्शिंदे ओ दस्तगीर, खता बख्शो रोजी देहो दिल पजीर, के शहन शाह खूबी देहो रहनमू, के बेगुनो बेचूनो चू बेनमो, ना साजो ना बाजो ना फौजो ना फर्श, खुदावंत बख्शिंदे ऐशो अर्श, कहंदे जहां पाक जबरस्त जाहर जहूर, ओ माजी देओ हमचो हाजिर हजूर, औरंगजेब देख मेरे हाजिर नाजर खुदा है, तू समझ रहा है तू सब कुछ लुटेया, कहंदे पर मेरे खुदा तो मेथो नहीं लै सकदा, जहां पाक जबरस्त जिथे गुरु गोबिंद सिंह तुरिया जा रहा है तेरा खुदा नाल तुरी जा रहा है गुरु गोबिंद सिंह दे, जहां पाक जबरस्त जाहर जहूर नाल है वो हमेशा, वो जामी दे हमचो हाजर हजूर, देख खां वो सब दे विच है, वो सब दे विच है, वो सरसा दे परवाह दे विचों भी तेनू दिसेगा, वो साड़ी तेगा दी धार दे विचों भी तेनू दिसेगा, वो तीरां दी तकरार दे विचों भी तेनू दिसेगा, देखी किवें जा इंसाफ करे जी में जमाना तो यकीन है, कह दो गुरु गोबिंद का सानी ही नहीं है, कहंदे ऐसा प्यार ये प्यार मुरीदों से यह एक यार नहीं है, बंदगी में गुरु अर्श संसार जमी है, कहंदे ये बात ये किसे कहीं देखे नहीं हमने, कहंदे है देखना तो दूर कभी सुने भी नहीं हमने, कहंदे देखना ते दूर हो जा मुर्शद, कहंदे ऐसे मुर्शद बारे कदी सुनिया भी नहीं, कहंदे करतार की सौगंध है एक खुदा, कहंदे दूसरा नानक, कहंदे मैं नानक प्रस्त हो गया अज तो, जिथे उन्हें नानक लफ्ज वरतिया कहंदे मैं नानक प्रस्त हो गया, मैनू किसी भी परवाह नहीं, करतार की सौगंध नानक की कसम है, जितनी भी हो तारीफ गुरु गोबिंद की वो कम है, कहंदे कम है, हर चंद मेरे हाथ में पुरजोर कलम है, लिखूं सतगुर के वसब कहां ताबे रकब है, कहंदे मेरे हाथ च इन्नी ताकतवर कलम है, कहंदे कोई कहे किसी बारे लिख मैं खूब लिखांगा, पर गुरु गोबिंद सिंह साहब बारे कलम नहीं चलती, कहंदे चल ही नहीं सकती, हर चंद मेरे हाथ में पुरजोर कलम है, लिखूं सतगुर के वसब कहां ताबे रकब है, कहंदे जान खत्म हो जाती है, शरीर हाथ कंबन लग जाते, कहंदे पता ही नहीं लगता, वैन बन के अखां चो हड़ां दी तरह हंजू वैन लग जाते, कहंदे हर चंद मेरे हाथ में पुरजोर कलम है, लिखूं सतगुर के वसब कहा ताबे रकब है, एक आंख से बुलबुला क्या कुल बहर को देखे बहर, कहंदे समुंदर गुरु गोबिंद सिंह साहब समुंदर तो भी विशाल ने, एक आंख से बुलबुला मैं बुलबुला हां जिदी एक अख है, क्या कुल बहर को देखे साहिल को देखे मंझदार को देखे के लहर को देखे, गुरु गोबिंद सिंह का की बयान करा, उन्हां दी घुड़सवारी बयान करा, उन्हां दी मुर्शिदगी बयान करा, उन्हां दी गुरु दी बंदगी बयान करा, उन्हां नूं सिखां दा कीता प्यार बयान करा, उन्हां दा सरबंस वार देना मैं आप संगतां दे सामने बयान करा, उन्हां नूं पिता नूं तोड़ देना इस धरती दे खातिर मैं ओ बयान करा, अपनी मां नूं अपने परिवार नूं सब नूं वार देना मैं की कुछ बयान करा, पंजां प्यारियां नूं थाप के अपना आप पंजां प्यारियां नूं पेश कर देना, कहंदे मैं की बयान करा, कहंदे देखिया किथे सुनिया भी नहीं है, कहंदे कोई इंसाफ दी तकड़ी लैके गुरु गोबिंद सिंह साहब बारे लिखेगा लिख नहीं सकेगा, भावें 41 साल कुछ महीने उम्र है, कहंदे 41 जहान भी लंघ जाण तां भी गुरु गोबिंद सिंह साहब बारे नहीं लिखिया जा सकदा। गुरु गोबिंद सिंह महाराज जी कोल सुइया आंदा मुसलमाना दा, वजीर खां भेजदा, ख्वाजा महमूद भेजदा, नाहर खां भेजदा, वह चमकौर की गड़ी च आंदा 40 सिख, वह व्यों तो वेखण आउंदे आ कि देखा किन्ने के सिखा चलाकियां उन्हां दियां, चमकौर की गड़ी का बूआ खड़काउंदे आ, गुरु साहब अंदर बुलाउंदे आ, वह आके कहिंदा तुसीं मुठ्ठी भर सिख हो शर्म करो, ये लफ्ज़ उन्हें वरते बड़े भैड़े लफ्ज़ वरते, जिस वेले लफ्ज़ वरते बाबा अजीत सिंह ने तेग कढ ली मानो, कहिंदे तू सुइयां तेनू कुछ कह नहीं सकदे, साडा धर्म साडा मुरशद साडा पिता गुरु इजाजत नहीं देंदा, कल तू आई रण तत्ते दे विच फिर तू अजीत सिंह दी तेग दा स्वाद देखी कि असी डरदे आ या नहीं। सुइया वापस चला गया, उत्थे जाके रोला पाया कि 40 संग गिनती दे सिंह ने, ते नाहर खां कहिंदा, ख्वाजा महमूद कहिंदा, ख्वाजा खिजर खां कहिंदा, ते नाल ही शेर मुहम्मद दा तो सके भरा भी नाहर खां होरी, इन्हां ने कहा कि कोई गल ही नहीं असी पौड़ी ला के कहिंदे गुरु गोबिंद सिंह नूं उत्थे ही खत्म कर दे, ये कहिंदे असी पौड़ी ला के, कहिंदे 40 सिख ने गल ही कोई नहीं। सवेर अज दी सवेर चढ़ी है, ओह फटाला होया, गुरु साहब ने अमृत वेला संभालिया, उठ के चौकड़ा लाया, अमृत वेला कदी नहीं खुंझण दिता गुरु गोबिंद सिंह महाराज जी, जिदे कोल बंदगी है ना उहदे कोल सारा कुछ है, जिदे कोल बंदगी नहीं रही
मत देख भूला वीसरै तेरा चेतना आवे ना। कहिंदे जिहदे कोल प्रभु दा नाम प्रभु दा मंत्र विसर गया, कहिंदे जो ये खिणसे हो गया, गुरु साहब कहिंदे वह त्रिगंध ही है। फिर उहदे नाल ना इबादत की ताकत है, ना खुदा की ताकत है, ना वह खुदा प्रस्त है, ना वह ईन प्रस्त है। औरंगजेब नूं कह दिता सी झूठियां कसमां खाण वाले हो तुहाडे अंदर खुदा नहीं है। ये भी बड़ी वड्डी हिम्मत है गुरु गोबिंद सिंह महाराज जी नूं, एक देश दे बादशाह नूं आयना दिखाना पूरा। पहला लोकी सोहले गाउंदे सी बादशाह नूं, कोई चिट्ठी लिखते सी सोहले कि बादशाह तू वड्डा है, तेरी शहनशाही इन्नी, तू ऐसा है, तेरे नगाड़े वजदे ने, तेरे अगे घोड़े ने, तेरे इन्ने क फौजा ने, तेरे महल उच्चे ने, तेरियां दासियां, तेरियां राणियां, इहो जे सोहले गाए जांदे सी। गुरु गोबिंद सिंह साहब ने परवाह नहीं की, 12 शेर वाहिगुरु जी दे नाम लिखते। चिट्ठी औरंगजेब नूं लिख रहा है, कहिंदे मैं तेरे सोहले नहीं गावांगा, मैं उस खुदा दे गावांगा, मैं ईन प्रस्त हाँ, मैं गुरु नानक प्रस्त हाँ, मैं उहदे सोहले गावांगा, मैं प्रभु दे 12 शेर प्रभु की इबादत दे लिखे। हिल गया सी औरंगजेब वो पढ़ के, 111 शेरां दा जिक्र मिलता है जफरनामियां दा, हिल गया सी। ये अज का दिन चढ़िया सत पौदा, सिख तैयार ने सारे। गुरु गोबिंद सिंह महाराज जी ने टीसी तो चढ़ के वेख्या, कहिंदे इन्ना धूड़ मिट्टी उड़दी सी, इन्ना क ज्यादा धूड़ मिट्टी का घटा सी चमकौर दे विच, कहिंदे कुछ नहीं दिसदा सी। इन्ने घोड़े सन, घोड़े दियां टापां दे शोर इन्ने सन, घोड़े दियां आवाजां, लोकां दी आवाजां, इत्थों तक गुरु साहब ने कहा कि जिस तरह मक्खियां दा छत्ता नहीं पै जांदा किसी ते, कहिंदे मक्खियां दा झुंड पै जांदा, कहिंदे चमकौर दी गड़ी दे विच काले कपड़िया वालियां दा झुंड सी, काले कपड़े सी फौजां दे, जिहड़ी शाही फौजां आईयां सी दिल्ली दियां लाहौर दियां, कहिंदे काली मक्खियां दा झुंड लगदा सी, कहिंदे धूड़ ही धूड़ उड्डी फिरदी सी पूरे पासे, कहिंदे इन्ने घोड़े इन्नियां फौजां की दह लख लखां ही लखां, कहिंदे गिणती नहीं, जिथे तक नजर घुमाओ कहिंदे कुछ नहीं पता की हो रहा। और इस धरती का सब तो वड्डी जंग छिड़न लगी है। गुरु गोबिंद सिंह महाराज जी सिखां नूं कहिंदे ते हुण अज जिहड़ा गड़ी तो बाहर निकलेगा उन्हें गड़ी च वापस नहीं आना पाए, अज वापस नहीं आना। जो भी गड़ी तो निकल गया, इस दरवाजे दहलीज तो पार हो गया, गुरु साहब ने 35 सिखां नूं 5 प्यारियां नूं वारी वारी सारियां नूं एक वारी घुट के गलवकड़ी लाया, सारियां नूं गलवकड़ी लाया। क्यों जी? उन्हां सिखां दी अंदर दी बिरती होएगी जब गुरु गोबिंद सिंह महाराज उन्हां नूं अपने सीने नाल लांदे होणगे। गुरु साहब ने यह व्योंत बनाई है कि 5-5 सिखां दे जत्थे गड़ी विचों बाहर जावांगे, असीं कट्ठे बाहर नहीं जाणा, 5-5 दे जत्थे जाने। पर इदा कुछ जब व्योंत हुई तो सब तो पहला नाहर खां ने पौड़ी ला ली। वह जब गड़ी की पहली मंजिल उत्ते चढ़न लग्या, गुरु गोबिंद सिंह महाराज जी ने नाहर खां नूं देखिया, पत्थे ते पहला तीर कढ के नाहर खां की अख का निशाना लैके उन्हूं मार दिता। पहला तीर चमकौर की गड़ी का नाहर खां नूं वजिया, इथों चमकौर की जंग का आगाज हो गया। इथों नगाड़े वज गए ने, गुरु गोबिंद सिंह साहब जी ने नरसंगे वजवाते ने, नगाड़े वजवाते ने कि ऐलानिया जंग हुण शुरू हो गया। उथों वह भी उथों पैमा शिकना ने भी कुरान दियां कसमां नूं मुकरन वालिया ने भी हल्ला बोल दिता। दूसरा आया ख्वाजा महमूद पौड़ी ला के, कहिंदे जिस वेले उन्हें पौड़ी लाई नाहर खां डिग्गिया जमीन दे उत्ते, कहिंदा मैं बुरज मार के भन्नांगा। कहिंदे गुरु गोबिंद सिंह साहब महाराज जी ने वेख्या कि यह ख्वाजा महमूद है, पत्थे च तीर भरिया, उन्हें गुरु गोबिंद सिंह साहब की कलगी वेखी है, कहिंदे वह कंध दे ओले लुक के भज गया, कहिंदे मक्खी की तरह चिबड़ गया, कहिंदे मैनू इको एक दुख है औरंगजेब, कहिंदे तेरे फौजी, तेरे सूबेदार, तेरे सैनिक जिहड़े अपने आप नूं वड्डा कहिंदे सी, कहिंदे जंग नीति मेथों सिख मैं दसदा, दरेगा अगर रूए ओ दीद मैं, कहिंदे कहिंदे इहनूं जंग दी नीति ना नहीं पता तेरे बंदियां नूं, बणदे ने वड्डे वड्डे फौजदार, कहिंदे मेथों पुछ कि जंग दी नीति की है, कि आ ख्वाजा महमूद मरदूद क्या, कि आ ख्वाजा मरदूद साया ए दीवार, कहिंदे दीवार दे पिछे लुक गया, कहिंदे अगर रूए ओ दीद में बायक लाचार तीर बख्शीद में दरेगा, कहिंदे अफसोस होया, कहिंदे ओ बच गया, नहीं तो मैं उन्हूं तीर जरूर बख्शना सी। गुरु तीर भी बख्शद है, जंग शुरू हुई है, पंजां-पंजां दे जत्थे बाहर निकले ने। पहला जत्थियां दे विच भाई मौकम सिंह जी भी गए ने, भाई साहिब सिंह जी भी गए ने। इन्हां पंज प्यारियां विचों सिर्फ भाई दया सिंह ते धर्म सिंह नूं छड के 3 प्यारे सारे शहीद हो गए ने। गुरु साहब महाराज जी ने यह जंग लगातार पंजां-पंजां दे जत्थियां च चली है, ते सिर्फ 2 जत्थे बच गए सी।
ਆਖਿਰ ਦੇ ਵਿੱਚ ਸ਼ਾਮ ਦਾ ਸਮਾਂ ਆਇਆ ਤੇ ਬਾਬਾ ਅਜੀਤ ਸਿੰਘ ਜੀ ਤਿਆਰ ਬਰ ਤਿਆਰ ਹੋ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਨਮੁਖ ਆਏ। ਉਹ ਕਹਿੰਦੇ ਕਿ ਮੈਂ ਜਾਣਾ ਹੈ, ਮੈਂ ਜੰਗ 'ਤੇ ਜਾਣਾ ਹੈ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਬਹੁਤ ਖੁਸ਼ ਹੋਏ, ਉੱਠ ਕੇ ਗਲਵਕੜੀ ਲਾਇਆ, ਸ਼ਾਬਾਸ਼ ਕਿਹਾ। ਕਹਿੰਦੇ ਆਪਣੇ ਦਾਦੇ ਨੂੰ ਚੇਤੇ ਰੱਖਿਓ, ਬਸ ਜਾਓ ਜੰਗੇ ਮੈਦਾਨ ਦੇ ਵਿੱਚ, ਇਹਨਾਂ ਨੂੰ ਪੈਮਾ ਸ਼ਿਕਨਾ ਨੂੰ ਸਬਕ ਸਿਖਾਓ ਤੇ ਅੱਜ ਮੁੜ ਕੇ ਵਾਪਸ ਨਹੀਂ ਆਉਣਾ। ਬਸ ਜਿਸ ਵੇਲੇ ਧਰਤੀ ਤੇ ਡਿੱਗਣ ਲੱਗਿਆ ਨਾ ਅਜੀਤ ਸਿੰਘ, ਇੱਕ ਵਾਰੀ ਨਜ਼ਰ ਭਰ ਕੇ ਵੇਖ ਲਈ, ਮੈਂ ਵੀ ਵੇਖਾਂਗਾ ਮੇਰੇ ਸਾਹਿਬਜ਼ਾਦੇ ਨੇ ਕਿੰਨੇ ਕੁ ਫੱਟ ਖਾ ਕੇ ਆਪਣੀ ਸ਼ਹਾਦਤ ਦਿੱਤੀ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਘੋੜੇ ਤੇ ਬਿਠਾ ਕੇ, ਨਾਲ ਮੋਕਮ ਸਿੰਘ ਦਾ ਜੱਥਾ ਗਿਆ ਭਾਈ ਅਜੀਤ ਸਿੰਘ ਜੀ ਦੇ, ਬਾਬਾ ਅਜੀਤ ਸਿੰਘ ਜੀ ਦੇ ਨਾਲ। ਘੋੜੇ ਦੀਆਂ ਮਸ਼ਕਾਂ ਆਪ ਕੱਸਦੇ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ, ਕਾਠੀ ਆਪ ਕੱਸੀ ਹੈ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ, ਕਮਰ ਕੱਸਾ ਘੁੱਟ ਕੇ ਆਪ ਬੰਨਿਆ ਬਾਬਾ ਅਜੀਤ ਸਿੰਘ ਨੂੰ, ਤੀਰ ਕਮਾ ਸਜਾਇਆ, ਨੇਜੇ ਸਜਾਏ ਹੈ, ਨਾਲ ਵੱਡਾ ਬਰਛਾ ਦਿੱਤਾ ਹੈ, ਨਾਲ ਹੋਰ ਪੱਥੇ ਦੇ ਤੀਰ ਭਰੇ ਹੈ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਕਿਹਾ ਕਿ ਇਵੇਂ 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 ਵਾਰ ਕਰਨਾ। ਅਜੀਤ ਸਿੰਘ ਬਹੁਤ ਬਹੁਤ ਲੜਾਕੂ ਸਨ, ਬਹੁਤ ਜ਼ਿਆਦਾ। ਉਹਨਾਂ ਦੀ ਜੰਗ ਨੀਤੀ ਦਾ ਜ਼ਿਕਰ ਮਿਲਦਾ ਹੈ ਕਿੱਥੇ ਕਿੱਥੇ ਸਾਨੂੰ। ਗੁਰਬਿਲਾਸ ਪਾਤਸ਼ਾਹੀ ਦਸਵੀਂ ਦੇ ਵਿੱਚ ਵੀ ਇਹ ਜਿਹੜਾ ਸੈਨਾਪਤ ਦਾ ਗ੍ਰੰਥ ਹੈ, ਡਾਕਟਰ ਮਨਵਿੰਦਰ ਸਿੰਘ ਹੋਰਾਂ ਨੇ ਐਡਿਟ ਕੀਤਾ ਉਹਨਾਂ ਨੂੰ, ਗੁਰੂ ਨਾਨਕ ਦੇਵ ਯੂਨੀਵਰਸਿਟੀ ਤੋਂ, ਗੁਰਬਿਲਾਸ ਪਾਤਸ਼ਾਹੀ ਦਸਵੀਂ। ਉਹ ਐਮਾਜ਼ੋਨ 'ਤੇ ਵੀ ਮਿਲਦੀ ਹੈ ਉਹ ਕਿਤਾਬ, ਉਹ ਗ੍ਰੰਥ ਸਾਡੇ ਕੋਲ, ਗੁਰਬਿਲਾਸ ਪਾਤਸ਼ਾਹੀ ਦਸਵੀਂ। ਉਹਦੇ ਵਿੱਚ ਵੀ ਜ਼ਿਕਰ ਕੀਤਾ ਕਿ ਇਹਨਾਂ ਦੀ ਜੰਗ ਨੀਤੀ ਕਿਹੋ ਜਿਹੀ ਸੀ, ਕਿਉਂਕਿ ਉਹ ਜਿਹਨੇ ਇਹ ਗ੍ਰੰਥ ਲਿਖਿਆ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤੋਂ ਬਾਅਦ ਅਨੰਦਪੁਰ ਸਾਹਿਬ ਦਾ ਗ੍ਰੰਥੀ ਸੀ, ਉਹ ਗ੍ਰੰਥੀ ਰਿਹਾ ਅਨੰਦਪੁਰ ਸਾਹਿਬ ਦਾ ਉਸੀ ਸਮੇਂ ਦੇ ਦੌਰਾਨ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਜਦ ਦੇਖਿਆ ਬਾਬਾ ਅਜੀਤ ਸਿੰਘ ਜੰਗ 'ਚ ਗਏ ਨੇ, ਪਹਿਲਾਂ ਉਹਨਾਂ ਨੇ ਬਰਛੇ ਨਾਲ ਵਾਰ ਕੀਤਾ। ਜਦ ਬਰਛਾ ਵਾਰ ਕਰਦੇ ਕਰਦੇ ਕਿਸੇ ਦੁਸ਼ਮਣ ਦੇ ਸੀਨੇ ਦੇ ਵਿੱਚ ਗੜ ਗਿਆ ਤੇ ਉਹ ਟੁੱਟ ਗਿਆ, ਫਿਰ ਬਾਬਾ ਜੀ ਨੇ ਤੇਗ ਕੱਢੀ ਹੈ, ਤੇਗ ਦੇ ਨਾਲ ਵਾਰ ਕੀਤੇ ਆ, ਫਿਰ ਪੱਥੇ ਭਰ ਕੇ ਤੀਰਾਂ ਤੋਂ ਵਾਰ ਕੀਤੇ ਆ, ਫਿਰ ਇੱਕ ਨੇਜਾ ਆ ਕੇ ਬਾਬਾ ਅਜੀਤ ਸਿੰਘ ਜੀ ਦੇ ਸੀਨੇ ਦੇ ਵਿੱਚ ਵਿੰਨਿਆ ਜਾਂਦਾ, ਘੋੜਾ ਵੀ ਡਿੱਗ ਜਾਂਦਾ, ਆਪ ਵੀ ਘੋੜੇ ਤੋਂ ਡਿੱਗ ਜਾਂਦੇ ਆ। ਫਿਰ ਇਸ ਤਰ੍ਹਾਂ ਸਾਰੇ ਵਾਰ ਕਰਦੇ ਆ, ਜਿਸ ਤਰ੍ਹਾਂ ਕਮਲ ਦੇ ਫੁੱਲ ਨੂੰ ਸਾਰੇ ਕੰਡਿਆਂ ਦੇ ਨਾਲ ਕੁਲ ਦੇ ਖੇਰੂ ਖੇਰੂ ਕਰਦੇ, ਕੋਈ ਗਿਣਤੀ ਨਹੀਂ। ਇੰਨੇ ਵਾਰ ਕੀਤੇ ਉਹਨਾਂ ਨੇ, ਦੂਰੋਂ ਕਿਹਾ ਕਿ ਇਹ ਗੁਰੂ ਗੋਬਿੰਦ ਸਿੰਘ ਦਾ ਪਿਸਰ ਹੈ, ਬੇਟਾ ਹੈ, ਇਹਨੂੰ ਜਾਣ ਨਾ ਦਿਓ। ਕਹਿੰਦੇ ਇੰਨੇ ਵਾਰ ਕੀਤੇ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਵੇਖਿਆ ਕੜੀ ਤੋਂ, ਸ਼ੁਕਰਾਨਾ ਕੀਤਾ, ਵਾਹ ਪਿਸਰ, ਖੂਬ ਦਲੇਰੀ ਸੇ ਲੜੇ ਹੋ ਨਾ ਹੋ ਗੋਬਿੰਦ ਕੇ ਫਰਜ਼ੰਦ ਬੜੇ ਹੋ। ਉਹ ਕੰਨ ਉਹ ਲਫ਼ਜ਼ ਗੂੰਜੇ, ਨਾਮ ਕਾ ਅਜੀਤ ਹੂੰ, ਜੀਤਾ ਨਹੀਂ ਜਾਊਂਗਾ, ਜੀਤਾ ਨਹੀਂ ਗਰ ਫਿਰ ਜੀਤਾ ਵਾਪਸ ਨਹੀਂ ਆਊਂਗਾ। ਕਹਿੰਦੇ ਨਾਮ ਦਾ ਜੀਤਾ ਫਿਰ ਮੈਂ ਵਾਪਸ ਨਹੀਂ ਆਵਾਂਗਾ, ਜੇ ਜਿੱਤਿਆ ਨਾ ਜਾ ਸਕਿਆ ਫਿਰ ਵਾਪਸ ਨਹੀਂ ਆਉਣਾ ਮੈਂ। ਫਿਰ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸ਼ੁਕਰਾਨਾ ਕੀਤਾ, ਥੇ ਚਾਰ ਹੈ ਦੋ ਸਾਹਿਰ ਇਹ ਵੀ ਨਾ ਰਹੇਗੇ, ਹੁਣ ਇਹਨਾਂ ਦੇ ਵਿੱਚੋਂ ਹੀ ਨਹੀਂ। ਇੰਨਾ ਕੁ ਸਮਾਂ ਬਤੀਤ ਹੋਇਆ, ਛੋਟੇ ਸਾਹਿਬਜ਼ਾਦੇ ਸਾਹਮਣੇ ਆਏ ਨੇ ਜੁਝਾਰ ਸਿੰਘ ਜੀ। ਉਹ ਕਹਿੰਦੇ ਜੀ, ਜਦ ਉਹਨੇ ਦੇਖਿਆ ਕਿ ਵੱਡਾ ਭਰਾ ਸ਼ਹੀਦ ਹੋਇਆ, ਕਿ ਉਹ ਕਹਿੰਦੇ ਭਾਈ ਸੇ ਵਿਛੜ ਕਰ ਹਮਕੋ ਜੀਣਾ ਨਹੀਂ ਆਤਾ, ਸੋਨਾ ਨਹੀਂ, ਖਾਣਾ ਨਹੀਂ, ਪੀਣਾ ਨਹੀਂ, ਬਾਤਾ, ਪਿਤਾ ਦਿਲਾਓ ਰੁਖਸਤ ਹਮੇ, ਹਮ ਵੀ ਜਾਏਂਗੇ ਜੰਗ ਮੇ ਮਰਨੇ। ਕਹਿੰਦੇ ਮੈਂ ਵੀ ਜਾਣਾ। ਕਹਿੰਦੇ ਜਿਸ ਵੇਲੇ ਇਹ ਗੱਲ ਸੁਣੀ, ਬਰੜਾਈ ਸੀ ਆਵਾਜ਼ ਮੇ ਬੋਲੇ ਗੁਰੂ ਗੋਬਿੰਦ, ਪਾਲਾ ਹੈ ਤੁਮੇ ਨਾਜ਼ ਸੇ ਬੋਲੇ ਗੁਰੂ ਗੋਬਿੰਦ, ਰੋਕਾ ਨਹੀਂ ਆਗਾਜ਼ ਸੇ ਬੋਲੇ ਗੁਰੂ ਗੋਬਿੰਦ, ਉਸ ਨੰਨੇ ਸੇ ਪਿਸਰ ਸੇ ਬੋਲੇ ਗੁਰੂ ਗੋਬਿੰਦ, ਆਓ ਤਨ ਪਾਕ ਪੇ ਹਥਿਆਰ ਸਜਾ ਦੇ, ਨੰਨੀ ਸੀ ਕਮਾ ਛੋਟੀ ਸੀ ਤਲਵਾਰ ਸਜਾ ਦੇ, ਹਮ ਦੇਤੇ ਹੈ ਤੀਰ, ਹਮ ਦੇਤੇ ਹੈ ਨੇਜਾ, ਇਸੇ ਤੀਰ ਸਮਝਣਾ, ਨੇਜੇ ਕੀ ਜਗ੍ਹਾ ਦਾਦੇ ਕਾ ਤੁਮ ਤੀਰ ਸਮਝਣਾ, ਜਿਤਨੇ ਵੀ ਮਰੇ ਇਸੇ ਉਹਨੇ ਬੇਪੀਰ ਸਮਝਣਾ, ਜ਼ਖਮ ਆਏ ਤੋ ਰੋਣਾ ਨਹੀਂ ਦਿਲਗੀਰ ਸਮਝਣਾ, ਜਬ ਤੀਰ ਕਲੇਜੇ ਮੇ ਲਗੇ ਤੋ ਸੀ ਨਹੀਂ ਕਰਨਾ, ਉਫ ਮੇਰੀ ਜਾਂ ਮੂੰਹ ਸੇ ਮੱਚ ਉਚਰਨਾ। ਬਾਬਾ ਜੁਝਾਰ ਸਿੰਘ ਜੀ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤਿਆਰ ਕਰਕੇ ਭੇਜਦੇ ਨੇ, ਪੰਜਾਂ ਸਿੰਘਾਂ ਦਾ ਨਾਲ ਜੱਥਾ ਗਿਆ, ਇਹ ਆਖਰੀ ਜੱਥਾ ਸੀ, ਇਸ ਤੋਂ ਬਾਅਦ ਪੰਜ ਸਿੰਘ ਹੋਰ ਰਹਿ ਗਏ ਸਨ, ਜਿਹੜੇ ਪੰਜ ਪਿਆਰਿਆਂ ਵਿੱਚੋਂ ਤਿੰਨ ਪਿਆਰੇ ਸ਼ਹੀਦ ਹੋ ਚੁੱਕੇ ਨੇ, ਨਾਲ ਹੀ ਭਾਈ ਮਾਨ ਸਿੰਘ ਜੀ ਨੇ, ਭਾਈ ਸੰਗਤ ਸਿੰਘ ਹੋਰ ਹੀ ਨੇ, ਪੰਜ ਸਿੰਘ ਹੋਰ ਗੜੀ ਦੇ ਵਿੱਚ ਬੱਚੇ ਨੇ। ਗੁਰੂ ਸਾਹਿਬ ਜੀ ਨੇ ਪੁੱਤਰ ਨੂੰ ਵੇਖਿਆ ਸ਼ਹਾਦਤ ਪਾਉਂਦੇ ਹੋਏ, ਸ਼ੁਕਰਾਨਾ ਕੀਤਾ ਕਿ ਦੋਨੋਂ ਦਾਦੇ ਦੀ ਗੋਦੀ 'ਚ ਗਏ ਨੇ, ਸ਼ੁਕਰ ਨੇ ਕਿ ਸਤਿਗੁਰ ਨੇ ਇਹ ਬਖਸ਼ਿਸ਼ ਕੀਤੀ ਸੀ, ਜੋ ਪਰਾਈ ਅਮਾਨ ਕਿਉਂ ਰੱਖੀ ਹੈ, ਦਿੱਤੀ ਹੂੰ ਸੁੱਖ ਹੋਏ। ਕਹਿੰਦੇ ਇਹ ਪ੍ਰਭੂ ਦੀ ਦਿੱਤੀ ਦਾਤ ਸੀ,
प्रभु नू ही कुर्बान इस धर्म दे हम एह काज जगत मुह आए धर्म हेत गुरदेव पठाए जहां तां तुम धर्म बिथारो दुख दूष्ट दोखियन पकड़ पछारो यही काज तरां हम जनमंग समझ लियो साधु सब मनमंग कहिंदे करण की आया कहिंदे धर्म चलावन संत उबार दुष्ट सबन को मूल उबार दुष्टां नू मारन वास्ते आए। गुरु गोबिंद सिंह महाराज जी दे सन्मुख उन्हां पंजां ने ਭੁੱਬਾ ਮਾਰ ਕੇ ਬੇਨਤੀ ਕੀਤੀ ਇੱਥੇ ਹੁਕਮ ਨਹੀਂ ਕਹਿ ਸਕਦੇ ਉਹਨਾਂ ਦੀਆਂ ਅੱਖਾਂ ਕਿਹੋ ਜਿਹੀਆਂ ਹੋਣਗੀਆਂ ਜਦ ਉਹਨਾਂ ਪੰਜਾਂ ਵਿੱਚੋਂ ਭਾਈ ਦਇਆ ਸਿੰਘ ਭਾਈ ਧਰਮ ਸਿੰਘ ਨੇ ਗੁਰੂ ਗੋਬਿੰਦ ਸਿੰਘ ਸਾਹਿਬ ਦੀਆਂ ਅੱਖਾਂ ਦੇ ਵਿੱਚ ਵੇਖਿਆ ਹੋਏਗਾ ਕਿੰਨੇ ਕੁ ਰੱਜ ਗਏ ਹੋਣਗੇ ਉਹ ਵੇਖ ਕੇ ਕਿ ਅਸੀਂ ਤੇ ਸੀਸ ਕੁਰਬਾਨ ਕੀਤਾ ਸੀ ਗੁਰੂ ਨੇ ਸਾਡੇ ਤੋਂ ਆਪਣੇ ਪੁੱਤਰ ਵੀ ਕੁਰਬਾਨ ਕਰ ਦਿੱਤੇ ਕਿੰਨਾ ਕੁ ਉਹਨਾਂ ਦੇ ਅੰਦਰ ਤਰਵਾਸ ਹੋਏਗਾ ਕਿ ਕੈਸਾ ਪੂਰਾ ਗੁਰੂ ਹੈ ਕੈਸਾ ਮੁਰਸ਼ਦ ਹੈ ਜਿਹਨੂੰ ਅਸੀਂ ਦਿੱਤਾ ਕੁਝ ਕਹਿੰਦੇ ਇੰਨੇ ਸਾਰਾ ਕੁਝ ਸਾਡੇ ਤੇ ਵਾਰਤਾ ਜਦ ਅੱਖਾਂ ਮਿਲੀਆਂ ਹੋਣਗੀਆਂ ਭਾਈ ਧਰਮ ਸਿੰਘ ਜੀ ਦੀਆਂ ਭਾਈ ਦਇਆ ਸਿੰਘ ਜੀ ਦੀਆਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਨਾਲ ਕਿਹੋ ਜਿਹੇ ਅੰਦਰ ਦੇ ਭਾਵ ਹੋਣਗੇ ਉਹਨੂੰ ਕੋਈ ਪ੍ਰਗਟ ਨਹੀਂ ਕਰ ਸਕਦਾ। ਹੁਕਮ ਕੀਤਾ ਗੁਰੂ ਗੋਬਿੰਦ ਸਿੰਘ ਮਹਾਰਾਜ ਤੁਸੀਂ ਸਾਡੇ ਵਰਗੇ ਲੱਖਾਂ ਕਰੋੜਾਂ ਪੈਦਾ ਕਰ ਸਕਦੇ ਹੋ ਅਸੀਂ ਲੱਖਾਂ ਕਰੋੜਾਂ ਇਕੱਠੇ ਹੋ ਕੇ ਇੱਕ ਗੁਰੂ ਗੋਬਿੰਦ ਸਿੰਘ ਨਹੀਂ ਬਣਾ ਸਕਦੇ ਤੁਸੀਂ ਚਲੇ ਜਾਓ। ਫਿਰ ਸੁਣਿਓ ਤੁਸੀਂ ਸਾਡੇ ਵਰਗੇ ਲੱਖਾਂ ਕਰੋੜਾਂ ਬਣਾ ਸਕਦੇ ਹੋ ਪੈਦਾ ਕਰ ਸਕਦੇ ਹੋ ਪ੍ਰਗਟ ਕਰ ਸਕਦੇ ਹੋ ਅਸੀਂ ਲੱਖਾਂ ਕਰੋੜਾਂ ਇਕੱਠੇ ਹੋ ਕੇ ਵੀ ਇੱਕ ਗੁਰੂ ਗੋਬਿੰਦ ਸਿੰਘ ਨਹੀਂ ਬਣਾ ਸਕਦੇ ਤੁਸੀਂ ਬੇਨਤੀ ਸਵੀਕਾਰ ਕਰੋ ਤੁਸੀਂ ਗੜੀ ਤੋਂ ਚਲੇ ਜਾਓ। ਗੁਰੂ ਸਾਹਿਬ ਨੇ ਕਲਗੀ ਦਿੱਤੀ ਹੈ ਭਾਈ ਸੰਗਤ ਸਿੰਘ ਜੀ ਨੂੰ ਸੰਗਤ ਸਿੰਘ ਜੀ ਦਾ ਜ਼ਿਕਰ ਮਿਲਦਾ ਪਟਨੇ ਦੀਆਂ ਗਲੀਆਂ ਦੇ ਵਿੱਚ ਖੇਡੇ ਨੇ ਬਿਹਾਰ ਪਟਨਾ ਦੇ ਨੇ ਉਹ ਤੇ ਨਾਲ ਗੂੜੀ ਮਿੱਤਰਤਾ ਜਿੱਥੇ ਚਿਹਰਾ ਮੋਹਰਾ ਰਲਦਾ ਅੰਦਰੋਂ ਇਬਾਦਤ ਬੰਦਗੀ ਵੀ ਰਲਦੀ ਹੈ। ਸੰਗਤ ਸਿੰਘ ਦੇ ਕੇਸ ਸੀਸ ਦਾ ਇੱਕ ਹੋਰ ਇਤਿਹਾਸ ਹੈ ਉਹ ਵੀ ਆਪਾਂ ਜਦ ਉਹ ਸੀਸ ਵਜ਼ੀਰ ਖਾਨ ਦੇ ਦਰਬਾਰ 'ਚ ਪਹੁੰਚਦਾ ਉਹਦਾ ਬੜਾ ਸੋਹਣਾ ਇਤਿਹਾਸ ਹੈ। ਵਜ਼ੀਰ ਖਾਨ ਦੇ ਦਰਬਾਰ 'ਚ ਉਹਦੀ ਇੱਕ ਬੇਗਮ ਹੈ ਪਹਾੜੀ ਔਰਤ ਰਾਜਪੂਤਾਨਾ ਔਰਤ ਜਿਹਦਾ ਡੋਲਾ ਲੁੱਟ ਕੇ ਵਜ਼ੀਰ ਖਾਨ ਲੈ ਆਇਆ ਸੀ ਤੇ ਉਹ ਔਰਤ ਜਿਹੜੀ ਸੀ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਸਾਹਿਬਜ਼ਾਦਿਆਂ ਦੀ ਜਿਹੜੀ ਖਿਡਾਵੀ ਸੀ ਨਾ ਖਿਡਾਵੀ ਦੀ ਸਹੇਲੀ ਸੀ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਬਾਰ 'ਚ ਕਈ ਵਾਰੀ ਆ ਚੁੱਕੀ ਹੈ ਬਿਲਾਸਪੁਰ ਤੋਂ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਦਰਬਾਰ 'ਚ ਉਹਨੇ ਪਛਾਣ ਕੀਤੀ ਸੀ ਕਿ ਇਹ ਸੀਸ ਗੁਰੂ ਗੋਬਿੰਦ ਸਿੰਘ ਦਾ ਨਹੀਂ ਹੈ ਮੈਂ ਤੇ ਕਈ ਵਾਰੀ ਵੇਖਿਆ ਪਰ ਇੱਕ ਕੰਮ ਕਰ ਜਹਾਂਗੀਰ ਮੈਨੂੰ ਇਹ ਕਲਗੀ ਦੇ ਦੇ ਇਹ ਕਲਗੀ ਗੁਰੂ ਗੋਬਿੰਦ ਸਿੰਘ ਦੀ ਹੈ ਕਹਿੰਦੇ ਇਹ ਕਲਗੀ ਗੁਰੂ ਗੋਬਿੰਦ ਸਿੰਘ ਦੀ ਹੈ ਇਹ ਸੀਸ ਗੁਰੂ ਤੇ ਵਜ਼ੀਰ ਖਾਂ ਦਾ ਇਹ ਜ਼ਿਕਰ ਕਿ ਉਹਨੇ ਸੀਸ ਹੀ ਦੇ ਦਿੱਤਾ ਸੀ ਉਹਦੀ ਬੇਗਮ ਸੀ ਉਹਦਾ ਜ਼ਹੀਨਾ ਨਾਮ ਮਿਲਦਾ ਜਿਹੜਾ ਦੂਜਾ ਨਾਂ ਉਹਦਾ ਜ਼ਹੀਨਾ ਰੱਖਿਆ ਗਿਆ ਪੁਰਾਣਾ ਨਾਂ ਉਹਦਾ ਕੁਛ ਹੋਰ ਸੀ ਉਹ ਰਾਜਪੂਤ ਔਰਤ ਸੀ ਜਿਹੜੀ। ਖੈਰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਿਕਲੇ ਨੇ ਚਮਕੌਰ ਦੀ ਗੜੀ ਤੋਂ ਉੱਥੇ ਜ਼ਿਕਰ ਹੈ ਇੱਕ ਉਡਾਰੀ ਮਾਰੀ ਇੱਕ ਸ਼ਾਇਰ ਨੇ ਕਹਿੰਦੇ ਕਿ ਮੈਨੂੰ ਪਾਉਂਦੀ ਦਿਲਦਾਰੀ ਹੈ ਖਾਲਸੇ ਦੀ ਨਾਲ ਅਜੀਤ ਤੇ ਜੁਝਾਰ ਬਿਠਾ ਚੱਲਿਆ ਕਿ ਇਹ ਨਾ ਕਹੇ ਕਿ ਕੋਈ ਇਕੱਲਾ ਗੁਰੂ ਗੋਬਿੰਦ ਸਿੰਘ ਹੀ ਸ਼ਹੀਦ ਕਰਵਾ ਚੱਲਿਆ ਕਹਿੰਦੇ ਨਹੀਂ ਕਹਿੰਦੇ ਅਜੀਤ ਤੇ ਜੁਝਾਰ ਕਹਿੰਦੇ ਜਿੱਥੇ ਤੁਬਕਾ ਟੁੰਦਿਆ ਧਰਤੀ ਤੇ ਬੰਦਗੀ ਵਾਲਿਆਂ ਦਾ ਇਬਾਦਤ ਵਾਲਿਆਂ ਦਾ ਸਾਰੀ ਜ਼ਿੰਦਗੀ ਇੱਥੇ ਨਿਸ਼ਾਨ ਚੁੱਲਣਗੇ ਸਾਰੀ ਜ਼ਿੰਦਗੀ। ਅੱਜ ਵਜ਼ੀਰ ਖਾਂ ਦੀ ਕਬਰ ਕਿੱਥੇ ਵੀ ਨਹੀਂ ਹੈ ਪੂਰੇ ਸਰਹੰਦ ਚੱਪੜ ਚਿੜੀ ਕਿੱਥੇ ਵੀ ਵਜ਼ੀਰ ਖਾਂ ਦੀ ਖਬਰ ਨਹੀਂ ਹੈ ਕਿਉਂਕਿ ਉਹਦੇ ਸਰੀਰ ਦਾ ਕੋਈ ਬੋਟਾ ਬੋਟਾ ਨਹੀਂ ਬਚਿਆ ਲੋਕਾਂ ਨੇ ਛੱਡਿਆ ਹੀ ਨਹੀਂ ਇੰਨਾ ਜ਼ਾਲਮ ਸੀ ਉਹ। ਪਰ ਅੱਜ ਹਿੰਦ ਮੈਂ ਏਕ ਹੀ ਤੀਰਥ ਹੈ ਯਾਤਰਾ ਕੇ ਲੀਏ ਕਟਾਏ ਬਾਪ ਨੇ ਬੱਚੇ ਜਹਾਂ ਖੁਦਾ ਕੇ ਲੀਏ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਤਾੜੀ ਮਾਰਦੇ ਨੇ ਦੋ ਲਫ਼ਜ਼ ਮਿਲਦੇ ਇੱਕ ਫਾਰਸੀ 'ਚ ਮਿਲਦੇ ਹੈ ਖਿੰਦੇ ਪੀਰ ਮੈਂ ਰਵਦ ਖਿੰਦੇ ਪੀਰ ਮੈਂ ਰਵਦ ਕਹਿੰਦੇ ਤਾੜੀਆਂ ਸਿਰਫ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਨਹੀਂ ਮਾਰੀਆਂ ਭਾਈ ਦਇਆ ਸਿੰਘ ਭਾਈ ਧਰਮ ਸਿੰਘ ਭਾਈ ਮਾਨ ਸਿੰਘ ਇਹਨਾਂ ਤਿੰਨਾਂ ਨੇ ਵੀ ਰੱਜ ਰੱਜ ਕੇ ਤਾੜੀਆਂ ਮਾਰੀਆਂ ਨੇ ਉੱਚੀਆਂ ਕਿ ਹਿੰਦ ਦਾ ਪੀਰ ਜਾ ਰਿਹਾ ਹੈ ਹਿੰਮਤ ਤੇ ਫੜ ਲਓ। ਕਹਿੰਦੇ ਉੱਥੇ ਸਾਰੀ ਅੱਧੀ ਰਾਤ ਕਹਿੰਦੇ ਰੋਲਾ ਪੈ ਗਿਆ ਮੁਗਲਾਂ ਨੇ ਇੱਕ ਦੂਸਰਿਆਂ ਨੂੰ ਵੱਢਣਾ ਸ਼ੁਰੂ ਕਰਤਾ ਇੰਨਾ ਖੌਫ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਸਿੰਘਾਂ ਦਾ ਦੇਖਿਆ ਸੀ ਕਿ ਇੰਨੀ ਕੁ ਜੰਗ ਕਰਨ ਤੋਂ ਬਾਅਦ ਵੀ ਹਜੇ ਗੁਰੂ ਗੋਬਿੰਦ ਸਿੰਘ ਸਾਹਿਬ ਕਾਬੂ ਨਹੀਂ ਕੀਤੇ ਗਏ ਸਾਡੇ ਤੋਂ ਕਿ ਹਨੇਰਾ ਪੈ ਗਿਆ ਭਾਵੇਂ ਪੁੱਤਰ ਸ਼ਹੀਦ ਕਰਾਤੇ ਉਹ ਤੇ ਹੈਰਾਨ ਸਨ ਕਿ ਇੰਨੀ ਛੋਟੀ ਉਮਰ ਦੇ ਪੁੱਤਰ ਗੁਰੂ ਗੋਬਿੰਦ ਸਿੰਘ ਰਣਤੱਤੇ ਵਿੱਚ ਭੇਜ ਦਿੰਦੇ ਕਹਿੰਦੇ ਕਮਾਲ ਹੈ ਕਹਿੰਦੇ ਬਹਾਦਰੀ ਵੇਖੀ ਪੁੱਤਰਾਂ ਦੀ ਕਹਿੰਦੇ ਜੇ ਪੁੱਤਰਾਂ ਦੀ ਇਹ ਬਹਾਦਰੀ ਹੈ ਤੇ ਗੁਰੂ ਗੋਬਿੰਦ ਸਿੰਘ ਕਿਹੋ ਜਿਹੇ ਹੋਣਗੇ। ਖੌਫ ਮੱਚ ਗਿਆ ਗੁਰੂ ਸਾਹਿਬ ਉੱਥੋਂ ਤੁਰੇ ਨੇ ਉੱਥੋਂ ਜਿਹੜਾ ਸਫ਼ਰ ਹੈ ਉਹ ਸਫ਼ਰ ਦਾਸ ਨੇ ਵੀ ਕੀਤਾ ਗੁਰੂ ਸਾਹਿਬ ਨੇ ਤਾਰੇ ਦੀ ਸੀਤ ਤੇ ਕਿਹਾ ਸੀ ਕਿ ਇਸ ਤਾਰੇ ਦੀ ਸੀਤ ਤੇ ਮੈਨੂੰ ਮਿਲੋ ਅੱਜ ਵੀ ਤੁਸੀਂ ਉਹ ਸਫ਼ਰ ਕਰੋ ਸਿੱਖ ਕੱਲ੍ਹ ਰਾਤ ਦਾ ਇਹ ਸਫ਼ਰ ਨਿਕਲਦਾ
ਇਸ ਅੱਜ ਰਾਤ ਦਾ ਵਾਹਿਗੁਰੂ ਸੱਤ ਪੋਹ ਦੀ ਰਾਤ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਿਕਲੇ ਨੇ। ਅੱਜ ਰਾਤ ਨੂੰ ਚਮਕੌਰ ਦੀ ਗੜੀ ਤੋਂ ਸਿੱਖਾਂ ਦਾ ਕਾਫਲਾ ਨਿਕਲੇਗਾ। ਡਾਕਟਰ ਅਮਨਪ੍ਰੀਤ ਸਿੰਘ ਜੀ ਮੇਰੇ ਮਿੱਤਰ ਨੇ, ਬੜੇ ਪਿਆਰੇ, ਉਹਨਾਂ ਨੇ ਮੈਨੂੰ ਪ੍ਰੇਰਿਤ ਕੀਤਾ ਸੀ ਕਿ ਤੁਸੀਂ ਸਾਡੇ ਨਾਲ ਆਓ। ਉਹਨਾਂ ਦੇ ਪਿਤਾ ਜੀ ਵਗੈਰਾ ਉਹ ਕਾਫਲਾ ਲੈ ਕੇ ਤੁਰਦੇ ਨੇ ਹਰ ਰਾਤ ਨੂੰ, ਅਤੇ ਸਵੇਰੇ ਜਾ ਕੇ ਪਹੁੰਚਦੇ ਨੇ ਉਹ ਮਾਛੀਵਾੜੇ ਦੇ ਲਾਗੇ, ਥੋੜ੍ਹਾ ਜਿਹਾ ਪਹਿਲਾਂ, ਜਿੱਥੋਂ ਤੱਕ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਿਕਲੇ ਨੇ। ਸਾਰਾ ਸਫ਼ਰ ਪਿੰਡਾਂ ਤੋਂ ਹੁੰਦੇ, ਜੰਗਲਾਂ ਤੋਂ, ਰਾਹਾਂ ਤੋਂ ਹੁੰਦੇ, ਉੱਥੇ ਯਾਦਗਾਰ, ਉੱਥੇ ਗੂੰਜਦੀਆਂ ਨੇ ਉਹ ਸਦਨਾ ਮਿੱਤਰ ਪਿਆਰੇ ਨੂੰ ਹਾਲ ਮੁਰੀ ਦਾਦਾ ਕਹਿਣਾ, ਸੱਚੀ ਗੂੰਜਦੀਆਂ ਨੇ ਉਹਨਾਂ ਜ਼ਰੇ ਜ਼ਰੇ 'ਚ, ਉਹ ਸਦਰਾਂ ਗੂੰਜਦੀਆਂ ਨੇ। ਨਾ ਸਾਜ਼ੋ, ਨਾ ਬਾਜ਼ੋ, ਨਾ ਫੌਜੋ, ਨਾ ਫਰਸ਼, ਖੁਦਾਵੰਤ ਬਖਸ਼ਿੰਦੇ, ਐਸ਼ੋ ਅਰਸ਼ ਮਾਛੀਵਾੜੇ ਜਾਇਓ, ਕਦੀ ਬੱਚਿਆਂ ਨੂੰ ਵੀ ਲੈ ਕੇ ਜਾਇਓ, ਉਸ ਜੰਡ ਦੇ ਥੱਲੇ ਬੈਠ ਕੇ ਜ਼ਰੂਰ ਸਿਮਰਨ ਕਰਕੇ ਆਏ, 10 ਮਿੰਟ ਜ਼ਰੂਰ ਚੋਕੜਾ ਲਾ ਕੇ ਬੈਠਿਓ। ਤੁਹਾਨੂੰ ਇਹ ਲੱਗੇਗਾ ਕਿ ਪਿਤਾ ਗੁਰੂ ਗੋਬਿੰਦ ਸਿੰਘ ਜੀ ਨੇ ਆਪਣੀ ਗੋਦ ਦੇ ਵਿੱਚ ਸਾਨੂੰ ਬਿਠਾਇਆ ਹੋਇਆ। ਪਾਤਸ਼ਾਹ ਜੀ ਉੱਥੇ ਜਾ ਕੇ ਪਹੁੰਚੇ ਨੇ, ਗੁਲਾਬੇ ਅਤੇ ਪੰਜਾਬੇ ਦਾ ਪਿੰਡ ਹੈ, ਸਰੀਰ ਸਾਰਾ ਪੈਰਾਂ ਦੇ ਵਿੱਚ ਪੂਰੇ ਛਾਲੇ ਹੋਏ ਹੋਏ ਨੇ, ਜੁੱਤੀ ਜੋੜਾ ਨਹੀਂ ਹੈ, ਨਾ ਘੋੜਾ ਹੈ, ਨਾ ਬਾਜ ਹੈ, ਨਾ ਚੰਦ ਤੋੜਾ ਹੈ, ਨਾ ਕਲਗੀ ਤੋੜਾ ਹੈ, ਕੁਝ ਵੀ ਨਹੀਂ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਉੱਥੇ ਪਹੁੰਚਦੇ ਨੇ, ਗੁਲਾਬੇ ਦੇ ਪਿੰਡ ਉਹਦੇ ਬਾਗ 'ਚ ਪੈਂਦੇ ਨੇ, ਜੰਡ ਦੇ ਥੱਲੇ ਗੁਰੂ ਸਾਹਿਬ ਮਹਾਰਾਜ ਜੀ ਖੱਬੀ ਬੱਖੀ ਥੱਲੇ ਰੱਖਦੇ ਨੇ, ਸੱਜੀ ਹੱਥ ਦੇ ਵਿੱਚ ਤੇਗ ਫੜਦੇ ਨੇ ਅਤੇ ਐਂ ਸੌਂਦੇ ਨੇ, ਰੱਖ ਕੇ ਟਿੰਡ ਟਿੰਡ ਖੂਹ ਦੀ ਟਿੰਡ ਕੱਢ ਕੇ ਉਹਨੂੰ ਸਿਰਹਾਣਾ ਬਣਾਉਣ ਦੇ ਥੱਲੇ ਰੱਖਦੇ ਨੇ ਕਿ ਸਾਹਮਣੇ ਪਾਸੇ ਜਿੱਥੋਂ ਰਾਹਗੀਰਾਂ ਦੇ ਆਉਣ ਦਾ ਖਤਰਾ, ਉਸ ਪਾਸੇ ਮੂੰਹ ਕਰਕੇ ਸੌਂਦੇ ਨੇ। ਅਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੇ ਹੱਥ ਦੇ ਵਿੱਚ, ਸੱਜੇ ਹੱਥ ਦੇ ਅੰਗੂਠੇ ਦੇ ਵਿੱਚ ਦਹਿਨੇ ਜ਼ਿਕਰ ਪਾਇਆ, ਇਹਨੂੰ ਛੱਲਾ ਕਹਿੰਦੇ ਆ, ਉਹਦੇ ਵਿੱਚ ਹੀਰੇ ਜੜੇ ਹੋਏ ਆ। ਜਿਸ ਵੇਲੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਆਨੰਦਪੁਰ ਸਾਹਿਬ ਦੇ ਕਿਲੇ ਤੋਂ ਨਿਕਲੇ ਨੇ, ਉਹ ਪਾ ਲਿਆ ਸੀ। ਜਦ ਤੀਰ ਅੰਦਾਜ਼ੀ ਕੀਤੀ ਜਾਂਦੀ ਹੈ, ਅੰਗੂਠੇ ਨਾਲ ਤੀਰ ਖਹਿ ਕੇ ਨਾ ਲੰਘੇ ਤੇ ਉਹ ਛੱਲਾ ਪਾਇਆ ਜਾਂਦਾ। ਉੱਥੇ ਛੱਲੇ ਲੱਗੇ ਸੀ, ਭਾਈ ਗੁਲਾਬੇ ਤੇ ਪੰਜਾਬੇ ਦਾ ਜਿਹੜਾ ਨੌਕਰ ਸੀ ਉਹਨੇ ਛੱਲੇ ਦੀ ਚਮਕ ਵੇਖੀ ਹੈ ਕਿ ਚਮਕਦਾ ਕੀ ਪਿਆ, ਤੇ ਉਹਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਵੇਖਿਆ ਕਿ ਕੋਈ ਆਰਾਮ ਕਰਦਾ, ਉਹ ਆਪਣੇ ਕੰਮੀ ਲੱਗ ਗਿਆ। ਇੰਨੇ ਨੂੰ 3 ਸਿੰਘ ਉੱਥੇ ਪਹੁੰਚੇ ਨੇ, ਭਾਈ ਦਇਆ ਸਿੰਘ, ਧਰਮ ਸਿੰਘ ਤੇ ਮਾਨ ਸਿੰਘ, ਤੇ ਨੌਕਰ ਕਹਿੰਦਾ ਉਹ ਪਾਣੀ ਪੀਣ ਲੱਗੇ ਖੂਹ ਚੋਂ, ਤੇ ਨੌਕਰ ਕਹਿੰਦਾ ਕਿ ਇੱਕ ਤੁਹਾਡੇ ਵਰਗਾ ਵੀ ਉੱਥੇ ਪਿਆ ਹੋਇਆ। ਕਹਿੰਦੇ ਤੈਨੂੰ ਕਿਹਨੇ ਕਿਹਾ? ਕਹਿੰਦੇ ਅਸੀਂ ਵੇਖਿਆ, ਉਹਨਾਂ ਨੇ ਉਸੀ ਵੇਲੇ ਪਾਣੀ ਦਾ ਘੁੱਟ ਵੀ ਨਹੀਂ ਭਰਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਦਰਸ਼ਨ ਕੀਤੇ, ਧੋਬਾ ਮਾਰ ਕੇ ਰੋਇਆ। ਕਹਿੰਦੇ ਕਿੱਥੇ 1.25 ਲੱਖ ਦੇ ਸ਼ਮਿਆਨੇ, ਕਿੱਥੇ ਪ੍ਰਸਾਦੀ ਹਾਥੀ, ਕਿੱਥੇ ਚਿੱਟੇ ਘੋੜੇ, ਤੇ ਕਿੱਥੇ ਨੀਲੇ ਨਾਲ ਤੇ ਚਿੱਟੇ ਬਾਜ, ਕਿੰਨੇ ਕੁ ਰੰਜੀਤ ਨਗਾੜੇ ਵੱਜਦੇ, ਸਾਰਾ ਕੁਝ ਅੱਜ ਕੁਛ ਵੀ ਨਹੀਂ ਹੈ, ਅੱਜ ਕੁਛ ਵੀ ਨਹੀਂ ਹੈ। ਤਾਂ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਚਿਹਰਾ ਡਲਕਾ ਮਾਰਦਾ, ਸੂਰਜ ਦੀ ਤਰ੍ਹਾਂ ਰੋਸ਼ਨ ਹੈ। ਤਾਂ ਵੀ ਅੰਦਰ ਕੋਈ ਰੰਚਕ ਮਾਤਰ ਨਹੀਂ। ਔਰੰਗਜ਼ੇਬ ਤੁਰਾਗਰ ਨਜ਼ਰ ਹਸਤ ਲਸ਼ਕਰ ਵਾਜ਼ਰ ਕੀ ਮਹਾਰਾਨਿਗਾ ਹਸਤੀ ਅਜ਼ਦਾ ਸ਼ੁਕਰ। ਕਹਿੰਦੇ ਮੇਰਾ ਅੰਦਰ ਸ਼ੁਕਰ ਦੇ ਵਿੱਚ ਹੈ। ਉਹ ਉਠਾਉਂਦੇ ਗੁਰੂ ਗੋਬਿੰਦ ਸਿੰਘ ਮਹਾਰਾਜ, ਇਕਦਮ ਗੁਰੂ ਗੋਬਿੰਦ ਸਿੰਘ ਮਹਾਰਾਜ ਤੇਗ ਨੂੰ ਵਾਹੁਣ ਲੱਗਦੇ, ਕੌਣ ਆਇਆ? ਦੇਖਦੇ ਅੱਗੇ ਸਿੱਖ, ਬੜਾ ਪਿਆਰ ਦਿੰਦੇ। ਸਿੱਖ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਮੋਢਿਆਂ ਤੇ ਚੱਕ ਕੇ ਖੂਹੀ ਤੱਕ ਲੈ ਕੇ ਜਾਂਦੇ। ਗੁਰੂ ਸਾਹਿਬ ਜੀ ਤੋਂ ਤੁਰਿਆ ਵੀ ਨਹੀਂ ਗਿਆ, ਪੈਰ ਐਡੇ ਸੁੱਜੇ ਪਏ ਸਨ, ਐਡੇ ਜ਼ਿਆਦਾ ਜ਼ਖਮ ਸਨ। ਪੰਜਾਬੀ ਤੇ ਗੁਲਾਬੇ ਦੇ ਕੋਲ ਰਾਤੀ ਰੁਕੇ ਨੇ, ਪੰਜਾਬੀ ਤੇ ਗੁਲਾਬੇ ਨੇ ਕਿਹਾ ਸਾਨੂੰ ਖਤਰਾ ਹੈ, ਗੁਰੂ ਸਾਹਿਬ ਜੀ ਚਲੇ ਗਏ ਉਹਨਾਂ ਦੇ ਘਰੋਂ। ਗਨੀ ਖਾਂ ਤੇ ਨਬੀ ਖਾਂ ਮਾਛੀਵਾੜੇ ਦੇ ਵਿੱਚ ਹੀ, ਅੱਜ ਵੀ ਗੁਰਦੁਆਰੇ ਦੇ ਬਾਹਰ ਉਹਨਾਂ ਦੀਆਂ ਕਬਰਾਂ ਨੇ, ਅੱਜ ਵੀ ਉਹ ਉਸ ਥਾਂ ਤੇ ਭਾਵੇਂ ਕਬਰਾਂ ਦੇ ਰੂਪ ਤੇ ਕਹਿੰਦੇ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਪਹਿਰੇਦਾਰ ਹਾਂ, ਸਾਡੀ ਕਬਰਾਂ ਵੀ ਗੁਰੂ ਗੋਬਿੰਦ ਸਿੰਘ ਜੀ ਦੇ ਥਾਂ ਦੇ ਦਹਿਲੀਜ਼ ਤੇ ਦਰਵਾਜ਼ਿਆਂ ਤੇ ਬਣ ਰਹੀ ਹੈ। ਗਨੀ ਖਾਂ ਤੇ ਨਬੀ ਖਾਂ ਦੀ ਕਿਤਾਬ ਹੈ ਡਾਕਟਰ ਬਲਬੀਰ ਸਿੰਘ ਦੀ, ਲੰਮੀ ਨਦਰ, ਉਹਦੇ ਵਿੱਚ ਉਹਨੇ ਗਨੀ ਖਾਂ ਤੇ ਨਬੀ ਖਾਂ ਦੀ ਜਿਹੜੀ ਕੁੜੀ ਹੈ ਉਹਦਾ ਜ਼ਿਕਰ ਕੀਤਾ, ਗਨੀ ਖਾਂ ਦੀ ਕੁੜੀ ਦਾ, ਆਬਦਾਰ ਮੋਤੀ ਦਾ ਉਹਨੇ ਇੱਕ ਚੈਪਟਰ ਲਿਖਿਆ, ਬੜਾ ਸੋਹਣਾ। ਕਹਿੰਦੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਉੱਥੋਂ ਨਿਕਲੇ, 3 ਦਿਨਾਂ ਦਾ ਜ਼ਿਕਰ ਹੈ, ਜਿੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ ਉਸੀ ਪਿੰਡ ਦੇ ਵਿੱਚ ਇੱਕ ਬਹੁਤ ਬਜ਼ੁਰਗ ਔਰਤ ਨੇ ਚੋਲਾ ਬਣਾ ਕੇ ਦਿੱਤਾ ਸੀ, ਜਿਸ ਚੋਲੇ ਨੂੰ ਗੁਰੂ ਸਾਹਿਬ ਪਾ ਕੇ ਵੱਡੇ, ਜਿਹਨੂੰ ਵੱਡਾ ਪੀਰ ਕਿਹਾ ਗਿਆ, ਹਿੰਦਾ ਪੀਰ ਪਾ ਕੇ ਤੁਰੇ ਨੇ, ਮੁਰਸ਼ਦ ਪਾ ਕੇ ਤੁਰੇ ਨੇ, ਜਿਹਨੂੰ ਲੈ ਕੇ ਤੁਰੇ ਨੇ ਗਨੀ ਖਾਂ ਨਬੀ ਖਾਂ। ਗੁਰੂ ਸਾਹਿਬ ਜੀ ਨੇ ਗਨੀ ਖਾਂ ਤੇ ਨਬੀ ਖਾਂ ਨੂੰ ਕਿਹਾ ਕਿ ਤੁਸੀਂ ਐਂ ਨਾ ਜਾਓ। ਉਹ ਕਹਿੰਦੇ ਅਸੀਂ ਕਿਵੇਂ ਰਵਾਂਗੇ, ਹੁਣ 3 ਦਿਨ ਤੁਸੀਂ ਘਰ ਰਹੇ ਹੋ, ਰੌਣਕਾਂ ਸੀ, ਬੰਦਗੀ ਸੀ, ਇਬਾਦਤ ਸੀ, ਜਲੌ ਸੀ, ਹੁਣ ਕਿਵੇਂ ਰਾਂਗੇ? ਗੁਰੂ ਸਾਹਿਬ ਨੇ ਕਲਮ ਮੰਗਵਾਈ ਹੈ, ਕਾਗਜ਼ ਮੰਗਵਾਇਆ, ਕਲਮ ਦੇ ਵਿੱਚ ਭਿਉਂ ਕੇ ਲਿਖਿਆ ਕਿ ਮੈਂ ਤੁਹਾਨੂੰ ਹੁਣ ਲੀਕ ਪੁੱਤਰ ਬਣਾ ਕੇ ਜਾਂਦਾ। ਉਹ ਕਹਿੰਦੇ ਉਹ ਕੀ ਹੁੰਦਾ? ਕਹਿੰਦੇ ਇੱਕ ਤੇ ਪੁੱਤਰ ਐਂ ਹੁੰਦਾ ਧਰਮ ਦਾ, ਕਹਿੰਦੇ ਤੁਹਾਨੂੰ ਮੈਂ ਲਿਖਤੀ ਤੌਰ ਤੇ ਪੁੱਤਰ ਬਣਾ ਕੇ ਜਾਂਦਾ। ਗੁਰੂ ਸਾਹਿਬ ਜੀ ਨੇ ਇਬਾਦਤ ਲਿਖੀ, ਇੱਕ ਓਅੰਕਾਰ, ਸ੍ਰੀ ਵਾਹਿਗੁਰੂ ਜੀ ਕੀ ਫਤਿਹ, ਗੁਰ ਸਤਿ,
ਉੱਥੇ ਲਿਖਿਆ ਇਹ ਜੋ ਗਨੀ ਖਾਂ ਨਬੀ ਖਾਂ ਹੈਨ ਇਹ ਮੇਰੇ ਫਰਜ਼ੰਦ ਸੇ ਵਾਹਿਦ ਹੈਨ। ਇਹ ਹੁਕਮਨਾਮਾ ਲਿਖਿਆ ਇਹ ਜੋ ਹੈਨ ਇਹ ਮੇਰੇ ਹੈਨ, ਇਨਕੀ ਰਜੂ ਮੇ ਜੋ ਰਾਜੂ ਰਹੇਗਾ ਸੋ ਮੇਰੀ ਰਜੂ ਮੇ ਰਾਜੂ ਰਹੇਗਾ, ਜੋ ਇਨਕੀ ਸੇਵਾ ਮੇ ਰਾਜੀ ਰਹੇਗਾ ਸੋ ਮੇਰੀ ਸੇਵਾ ਮੇ ਰਾਜੀ ਰਹੇਗਾ, ਜੋ ਇਨਕੀ ਖੁਸ਼ੀ ਲਵੇਗਾ ਸੋ ਮੇਰੀ ਖੁਸ਼ੀ ਲਵੇਗਾ, ਇਹ ਜੋ ਹੈਨ ਇਹ ਮੇਰੇ ਹੈਨ। ਗੁਰੂ ਸਾਹਿਬ ਨੇ ਲੀਕ ਪੁੱਤਰ ਬਣਾਇਆ ਤੇ ਜਦ ਇਹ ਗਨੀ ਖਾਂ ਤੇ ਨਬੀ ਖਾਂ ਘਰ ਪਹੁੰਚੇ ਨੇ ਤੇ ਉਹ ਕਹਿੰਦੇ ਕਿ ਕਿੱਥੇ ਗਏ ਕਿੱਥੇ ਗਏ। ਦਾਦਾ ਕਹਿੰਦੀ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੂੰ, ਗਨੀ ਖਾਂ ਦੀ ਕੁੜੀ ਨਿੱਕੀ ਜੀ ਕੁੜੀ, ਕਹਿੰਦੇ ਕਿੱਥੇ ਗਏ ਬਾਪੂ ਗੁਰੂ ਗੋਬਿੰਦ ਸਿੰਘ ਮਹਾਰਾਜ, ਕਿੱਥੇ ਗਏ ਅੱਬਾ? ਕਹਿੰਦੇ ਉਹ ਚਲੇ ਗਏ। ਕਹਿੰਦੇ ਮੇਰੇ ਲਈ ਕੀ ਦਿੱਤਾ? ਕਹਿੰਦੇ ਦੇਖ ਤੇਰੇ ਲਈ ਇਹ ਦਿੱਤਾ ਲਿਖ ਕੇ, ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਤੇ ਤੂੰ ਪੋਤੀ। ਉਹਨੇ ਕਹਿੰਦੇ ਮੈਂ ਪੋਤੀ ਮੈਂ ਪੋਤੀ ਮੈਂ ਆਪਦਾਰ ਮੋਤੀ, ਮੈਂ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਪੋਤੀ। ਕਹਿੰਦੇ ਉਹਨੂੰ ਇੰਨਾ ਮਾਣ ਚੜਿਆ ਉਸ ਬੱਚੀ ਨੂੰ ਉਸ ਪਰਿਵਾਰ ਨੂੰ ਕਿ ਗੁਰੂ ਗੋਬਿੰਦ ਸਿੰਘ ਸਾਹਿਬ ਨੇ ਇੰਨੀਆਂ ਬਖਸ਼ਿਸ਼ਾਂ ਦਿੱਤੀਆਂ। ਉੱਥੋਂ ਫਿਰ ਅੱਗੇ ਗੁਰੂ ਸਾਹਿਬ ਜੀ ਨੂੰ ਸੁਨੇਹਾ ਮਿਲਦਾ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦਾ, ਇਹ ਜਿਹੜਾ ਸਫ਼ਰ ਹੈ ਫਿਰ ਆਪਾਂ ਕਦੀ ਸਤਿਗੁਰ ਨੇ ਬਖਸ਼ਿਸ਼ ਕੀਤੀ ਸ਼ਾਮ ਦੇ ਦੀਵਾਨਾਂ 'ਚ, ਇਹ ਹੁਣ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੈ ਜਿੱਥੋਂ ਉਹ ਕੁੰਮੇ ਮਾਸ਼ਕੀ ਤੋਂ ਲੈ ਕੇ ਚੰਦੂ ਦੇ ਪਿੰਡ ਤੋਂ ਲੈ ਕੇ ਮੋਰਿੰਡਾ ਦੀ ਜੇਲ੍ਹ ਤੱਕ, ਮੋਰਿੰਡੇ ਦੀ ਜੇਲ੍ਹ ਤੋਂ ਲੈ ਕੇ ਠੰਡੇ ਬੁਰਜ ਤੱਕ, ਠੰਡੇ ਦੇ ਬੁਰਜ ਦੇ ਵਿੱਚ ਫਿਰ ਜਿਹੜੇ ਤਸੀਹੇ ਨੇ, ਸਾਰਾ ਅੱਲਾ ਯਾਰ ਖਾਂ ਜੋਗੀ ਹੋਰ ਸ਼ਾਇਰਾਂ ਦੀ ਨਜ਼ਮਾਂ 'ਚੋਂ ਕਰਾਂਗੇ। ਧੰਨਵਾਦ ਹੈ ਆਪ ਸਾਰਿਆਂ ਦੇ ਮਾਣ ਪਿਆਰ ਦਾ। ਸਤਿਗੁਰ ਸੱਚੇ ਪਾਤਸ਼ਾਹ ਮਹਾਰਾਜ ਬਖਸ਼ਿਸ਼ ਕਰਨ, ਆਪ ਸੰਗਤਾਂ ਦਾ ਇੱਕ ਇੱਕ ਹੰਝੂ ਸਾਹਿਬਜ਼ਾਦਿਆਂ ਦੇ ਚਰਨਾਂ ਨੂੰ ਸਪਰਸ਼ ਕਰੇਗਾ। ਆਪ ਸਾਰਿਆਂ ਦੀ ਸ਼ਰਧਾਂਜਲੀ, ਆਪ ਸਾਰਿਆਂ ਦੀ ਸ਼ਰਧਾ ਦੇ ਫੁੱਲ, ਪਾਤਸ਼ਾਹ ਜੀ ਦੇ ਸਾਹਿਬਜ਼ਾਦੇ ਫਰਜ਼ੰਦ ਆਪ ਸੱਚਖੰਡ ਤੋਂ ਬੈਠ ਕੇ ਆਪ ਜੀ ਨੂੰ ਵਡਿਆਈਆਂ ਖੁਸ਼ੀਆਂ ਬਖਸ਼ਣਗੇ। ਸਤਿਗੁਰ ਬਖਸ਼ਿਸ਼ ਕਰਨ ਇਹ ਦਿਨ ਸਾਹਿਬਜ਼ਾਦਿਆਂ ਦੀ ਯਾਦ ਤੇ ਪਿਆਰ ਦੇ ਵਿੱਚ ਬਤੀਤ ਹੋਣ, ਘਰ ਦੇ ਵਿੱਚ ਵੱਧ ਤੋਂ ਵੱਧ ਬਾਣੀ ਚੱਲੇ, ਬਾਬਾਣੀਆਂ ਕਹਾਣੀਆਂ ਹੋਣ, ਕੀਰਤਨ ਚੱਲੇ। ਸਤਿਗੁਰੂ ਜੀ ਮਿਹਰ ਕਰਨ, ਧੰਨਵਾਦ ਹੈ ਭਾਈ ਸਾਹਿਬ ਜੀ ਦਾ ਜਿਨ੍ਹਾਂ ਨੇ ਪ੍ਰੇਰਿਤ ਕੀਤਾ ਅੱਜ ਇਤਿਹਾਸ ਦੀ ਕਥਾ ਕਰਨ ਲਈ, ਆਪ ਸੰਗਤਾਂ ਦੇ ਚਰਨ ਪਰਸੇ ਨੇ। ਸਮੁੱਚੇ ਤੌਰ 'ਤੇ ਸਾਰਿਆਂ ਦਾ ਧੰਨਵਾਦ, ਭੁੱਲਾਂ ਚੁੱਕਾਂ ਦੀਆਂ ਹੋਈ ਬੇਅੰਤ ਗਲਤੀਆਂ ਨੂੰ ਆਪ ਬਖਸ਼ੋ। ਗੱਜ ਵੱਜ ਕੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ।